वाहिगुरु जी का खालसा, वाहिगुरु जी की फतेह। मेरा नाम है डॉक्टर कृपाल जी सिंह। की फतेह। वाहिगुरु जी की फतेह जी। ते साडे प्रोग्राम दा नाम है टिप्स फॉर गुड लाइफ, सुखी जीवन दे राज। ते वी आर थैंकफुल टू वॉइस ऑफ मन ऑफ द टीवी एंड मेघराज सिंह फॉर अस टू टाइम टू डिस्कस द ह्यूमन राइट्स to the Sikh movement. So saryan nu pehla ta to all the participants as well as audience, Vaheguru ji ka khalsa, Vaheguru ji ki fateh. Ram Ram, jo vi tuhanu pichhokad hove pravan karna. Please remember the views expressed in this program are strictly speaking the views of the individuals, and that's not the official policy of Voice of Manavta. Secondly, please subscribe to this program if you are not already doing. If you are doing, thank you very much. And also any kind of suggestions or financial support is also welcome to improve the quality of programs. So having said that, we've been talking about life and legacy of Guru Tegh Bahadur Sahib. Then now, if you remember, we talked about UN Declaration of Human Rights adopted on December 10, 1948. And this is quite and published in many languages and sent to all the countries of the world. When we look at the Sikh faith, and before that the Sufi faith, they've been all trying to talk about how to take care of the humanity. And during the time of Guru Nanak Sahib, 1469, and before that or around that, Kabir Sahib and Baki Pagar Jede Ravdas Ji, Namdev Ji, and others, they have also raised. Okay, there's only one God and one humanity. I saw Guru Gobind Singh Ji even in his writings, ke bhai, manas ki jaat se bhai ke pehchano. And Guru Nanak Sahib, you know, in the beginning of his ministry, he said, there's no Hindu, no Muslim. What that means is no one really is living their lives either as a true Muslim or as a true Hindu. There is a more fake practices going on to confuse and perplex the humanity instead of helping it. So with that message, he traveled far and wide to bring people the emphasis, your actions speak louder than the words. And in the, we see in the Varantavadik Sloka, in the way Guru Nanak Sahib Ji emphasizes by saying that je to prem khelan ka chao sir thar tali gali muriyao is marg pair thri ja sir di je kan na ki ja e kida mare gaya e mare gaya barobarta da te sab de jede insaniyat da mare gaya so that we all can have equality and equal opportunity to achieve our fullest potential. For one reason or another, it has been ignored or suppressed by different groups of people. And the, even the spiritual leaders of predominant communities like Hindus and Muslims during that time. But during this process, as the message of Guru Nanak Sahib travels through the subsequent gurus, even the martyrdom of Guru Arjan Dev Ji and martyrdom of Guru Tegh Bahadur Ji, and then in the month of December, all the sacrifices made by Guru Gobind Singh Ji and his family, they all are in support of this human rights condition. It's for the sake of humanity. From that angle, we're going to look at this situation in today's session. Here I will invite Dr. Inderjit Singh Vasu to present his views for the next 7 minutes. Regarding connection of human rights and Sikh faith. Dr. Vasu.
ਸਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਇੰਪੋਰਟੈਂਟ ਇੱਕ ਮਸਲੇ ਦੇ ਉੱਤੇ ਡਾਕਟਰ ਸਾਹਿਬ ਨੇ ਟਾਕ ਦਿ ਰੱਖੀ ਹੈ। ਉਹ 10 ਦਸੰਬਰ 1948 ਜੋ UN ਡੈਕਲਰੇਸ਼ਨ ਆਫ ਹਿਊਮਨ ਰਾਈਟਸ ਦਾ ਦਿਨ ਹੈ, ਉਦੋਂ ਕਿਹਾ ਗਿਆ ਹੈ ਉਸ ਡੈਕਲਰੇਸ਼ਨ ਵਿੱਚ ਕਿ ਆਲ ਹਿਊਮਨ ਬੀਇੰਗਸ ਆਰ ਬੋਰਨ ਫਰੀ ਐਂਡ ਇਕੁਅਲ ਇਨ ਡਿਗਨਿਟੀ ਐਂਡ ਰਾਈਟਸ। ਸਾਰੇ ਮਨੁੱਖ ਜਿਹੜੇ ਨੇ ਉਹ ਗੌਰਵ ਅਤੇ ਹੱਕਾਂ ਦੇ ਪੱਖ ਤੋਂ ਸਾਰੇ ਹੀ ਸੁਤੰਤਰ ਦੁਨੀਆ 'ਚ ਆਏ ਨੇ। ਔਰ ਇਹ ਜੋ ਗੱਲ ਹੈ ਇਹ ਸਾਡੇ ਸਾਰੇ ਗੁਰੂਆਂ ਨੇ ਇਹਦੇ 'ਤੇ ਹੀ ਪ੍ਰਚਾਰ ਕੀਤਾ। ਉਹ ਜਿੰਨੀਆਂ ਇਹਨਾਂ ਦਿਨਾਂ ਵਿੱਚ ਸ਼ਹੀਦੀਆਂ ਹੋਈਆਂ ਨੇ, ਜਿਹੜੀਆਂ ਸਪਤਾਹ ਸ਼ਹੀਦੀਆਂ ਦਾ ਸਪਤਾਹ ਹੈ, ਇਹ ਸਾਰੀਆਂ ਹੀ ਆਪਣੇ ਗੌਰਵ ਲਈ ਔਰ ਮਨੁੱਖੀ ਹੱਕਾਂ ਲਈ, ਆਪਣੀ ਸਮਾਨਤਾ ਸੁਤੰਤਰਤਾ ਅਤੇ ਨਿਆਂ ਲਈ ਹੋਈਆਂ ਨੇ। ਔਰ ਇਹ ਬੜੀ ਹਾਰਡ ਵਨ ਫਰੀਡਮ ਜਿਹੜੀ ਹੈ, ਬਹੁਤ ਮੁਸ਼ਕਲ ਨਾਲ ਸਿੱਖਾਂ ਨੇ, ਗੁਰੂਆਂ ਨੇ ਆਪਣਾ ਖੂਨ ਦੇ ਕੇ ਇਹ ਮਨੁੱਖੀ ਹੱਕ ਜਿਹੜੇ ਨੇ ਸੁਰੱਖਿਅਤ ਕੀਤੇ ਨੇ। ਔਰ ਇਹ ਗੁਰੂ ਨਾਨਕ ਤੋਂ ਹੀ ਇਹ ਜੰਗ ਸ਼ੁਰੂ ਹੋ ਗਈ ਸੀ। ਦੇਖੋ ਗੱਲ ਇਹ ਹੈ ਕਿ ਮੁਗਲਾਂ ਨੇ ਸਾਨੂੰ ਬਰਾਬਰਤਾ ਨਹੀਂ ਦਿੱਤੀ, ਸਾਨੂੰ ਹਮੇਸ਼ਾ ਦੂਜੇ ਦਰਜੇ ਦੇ ਸ਼ਹਿਰੀ ਮੰਨਿਆ। ਇਸੇ ਕਰਕੇ ਸ਼੍ਰੋਮਣੀ ਗੁਰੂ ਰਵਿਦਾਸ ਨੇ ਕਿਹਾ ਕਿ ਬੇਗਮਪੁਰਾ ਚਾਹੀਦਾ ਜਿਹਦੇ ਵਿੱਚ ਵਿਤਕਰਾ ਨਾ ਹੋਵੇ, ਜਿਹਦੇ ਵਿੱਚ ਦੂਜੇ ਦਰਜੇ ਦਾ ਸ਼ਹਿਰੀ ਨਾ ਮੰਨਿਆ ਜਾਏ। ਦੋਮ ਨਾ ਸੇਮ 100 ਆਈ, ਇਹ ਦੂਜਾ ਤੀਜਾ ਕੋਈ ਨਾ ਹੋਵੇ। ਤੇ ਦੇਖੋ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਬਾਗੀ ਸਮਝਿਆ ਗਿਆ ਔਰ ਉਹਨਾਂ ਨੂੰ ਬਾਗੀ ਦੇ ਪੁੱਤਰ ਹੋਣ ਕਰਕੇ ਗੁਰੂ ਗੋਬਿੰਦ ਸਿੰਘ ਨੂੰ ਵੀ ਬਾਗੀ ਸਮਝਿਆ ਗਿਆ। ਜਿਹੜਾ ਮੁਹੰਮਦ ਖਾਨ ਜਿਹੜਾ ਮਲੇਰਕੋਟ ਦਾ ਰਾਜਾ ਹੈ, ਜਿਹੜਾ ਉਸ ਸਮੇਂ ਹਾਜ਼ਰ ਸੀ ਕਚਹਿਰੀ ਵਿੱਚ, ਉਹਨੇ ਕਿਹਾ ਵਜੀਦ ਖਾਨ ਨੂੰ ਬਈ ਦੇਖੋ ਇਹਨਾਂ ਦੇ ਬਾਗੀ ਤੁਸੀਂ ਇਹਨਾਂ ਦੇ ਪਿਓ ਨੂੰ ਮੰਨਦੇ ਹੋ, ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਹੋ, ਪਰ ਇਹ ਕਿਵੇਂ ਬਾਗੀ ਹੋ ਗਏ ਛੋਟੇ ਪੁੱਤਰ? ਇਹ ਦਲੀਲ ਸੀ, ਇਹ ਸੀ ਜਿਸ ਲਾਜਕ ਨੂੰ ਨਾ ਮੰਨਿਆ ਨਾ ਤੇ ਉਹ ਵਾਕ ਆਊਟ ਕਰ ਗਿਆ। ਜਿਹੜਾ ਡੈਕਲੇਰੇਸ਼ਨ ਹੈ ਉਹ 'ਚ ਲਿਖਿਆ ਕਿ ਦੇ ਆਰ ਇੰਡੋਰਡ ਵਿਦ ਰੀਜ਼ਨ ਐਂਡ ਕੌਂਸ਼ੀਅਸਨੈਸ। ਜਿਹੜੇ ਮਨੁੱਖ ਨੇ ਉਹਨਾਂ ਨੂੰ ਦਲੀਲ ਤੇ ਚੇਤਨਾ ਦੀ ਇਹ ਕੁਦਰਤੀ ਦਾਤ ਦਿੱਤੀ ਗਈ ਹੈ। ਮੈਂ ਹੈਰਾਨ ਹਾਂ ਕਿ ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ 'ਚ ਵੀ ਲਿਖਿਆ ਕਿ ਐ ਮਨੁੱਖ ਤੈਨੂੰ ਉਕਤ ਜੋਤ ਲੈ ਸੁਰਤ ਪ੍ਰੀਖਿਆ, ਤੈਨੂੰ ਉਕਤੀ ਜੁਗਤੀ ਦਲੀਲ ਦੀ ਜੋਤ ਦਿੱਤੀ ਗਈ ਔਰ ਚੰਗੇ ਮਾੜੇ ਦੀ ਪਰਖ ਲਈ ਸੂਝ ਦਿੱਤੀ ਗਈ। ਇਹ ਹੀ ਜਿਹੜਾ ਹਿਊਮਨ ਰਾਈਟ ਵਿੱਚ ਲਿਖਿਆ ਹੈ ਕਿ ਮਨੁੱਖ ਜਿਹੜੇ ਨੇ ਉਹ ਦੇ ਆਰ ਇੰਡੋਰਡ ਵਿਦ ਰੀਜ਼ਨ ਐਂਡ ਕੰਸੀਡਰ। ਤੋ ਮੁਗਲ ਜਿਹੜੇ ਨੇ ਉਹਨਾਂ ਨੇ ਇਹ ਕੁਦਰਤੀ ਦਿੱਤੀ ਹੋਈ ਚੇਤਨਾ ਤੇ ਸੂਝ ਦਾ ਨਾਸ਼ ਕੀਤਾ, ਨਾ ਆਪਣੀ ਸੂਝ ਵਰਤੀ ਹੈ ਨਾ ਲੋਕਾਂ ਨੂੰ ਵਰਤਣ ਦਿੱਤੀ ਗਈ ਹੈ। ਇਸੇ ਤਰ੍ਹਾਂ ਇੱਕ ਡੈਕਲੇਰੇਸ਼ਨ 'ਚ ਲਿਖਿਆ ਕਿ ਮਨੁੱਖਾਂ ਨੂੰ ਚਾਹੀਦਾ ਉਹ ਦੇ ਸ਼ੁਡ ਐਕਟ ਇਨ ਦੀ ਸਪਿਰਿਟ ਆਫ ਬ੍ਰਦਰਹੁੱਡ। ਜਿਹੜੇ ਮਨੁੱਖ ਨੇ ਉਹ ਭਾਈਚਾਰੇ ਦੇ ਰੂਪ ਵਿੱਚ ਰਹਿ ਕੇ ਇੱਕ ਦੂਜੇ ਨਾਲ ਵਿਵਹਾਰ ਕਰਨ, ਤੇ ਉਹ ਸਾਡੇ ਗੁਰੂ ਸਾਹਿਬ ਨੇ ਤੇ ਗੁਰੂ ਗ੍ਰੰਥ ਸਾਹਿਬ 'ਚ ਕਿਹਾ ਏਕ ਪਿਤਾ ਏਕ ਅਸਕੇ ਹਮ ਬਾਰਕ। ਤੇ ਬਾਬੇ ਫਰੀਦ ਨੇ ਕਿਹਾ ਬਈ ਕਦੀ ਵੀ ਕਿਸੇ ਨਾਲ ਫਿੱਕਾ ਨਾ ਬੋਲੋ, ਕਿਉਂਕਿ ਸਾਰੇ ਜੇ ਰੱਬ ਹੈ, ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ। ਤੇ ਦੇਖੋ ਇਹ ਹੁਣ ਬਾਬਾ ਫਰੀਦ ਵੀ ਮੁਸਲਮਾਨ ਹੈ ਤੇ ਔਰੰਗਜ਼ੇਬ ਵੀ ਮੁਸਲਮਾਨ ਹੈ, ਪਰ ਫਰਕ ਹੈ ਦੋਵਾਂ 'ਚ। ਹੁਣ ਔਰੰਗਜ਼ੇਬ ਗੁਰੂ ਤੇਗ ਬਹਾਦਰ ਨੂੰ ਪ੍ਰੇਰਦਾ ਕਿ ਉਹ ਆਪਾਂ ਰਲ ਕੇ ਹਿੰਦੂਆਂ ਨੂੰ ਖਤਮ ਕਰੀਏ, ਕਿਉਂਕਿ ਹਿੰਦੂ ਬੁੱਧ ਪ੍ਰਸਤ ਨੇ ਤੇ ਤੁਸੀਂ ਜਿਹੜੇ ਉਹ ਮੇਰੇ ਧਰਮ ਦੇ ਨਾਲ ਤੁਹਾਡੀਆਂ ਵਿਸ਼ੇਸ਼ਤਾਵਾਂ ਰਲਦੀਆਂ ਨੇ। ਗੁਰੂ ਤੇਗ ਬਹਾਦਰ ਜੀ ਤੁਸੀਂ ਵੀ ਬੁੱਤਾਂ ਨਹੀਂ ਪੂਜਦੇ, ਤੁਸੀਂ ਵੀ ਇਕੱਲਾ ਦੇ ਪੁਜਾਰੀ ਹੋ,
तो औरंगजेब किस तरह जुलम दे अपना भाईचारा बनाने का गल करता है। ते देखो एक जेड़ा ह्यूमन राइट है और लिखे है कि सारे साडे हक सारे हक ते आजादियां सुरक्षित ने, वितकरा नहीं करना। उन्हें क्लीयर किया ना आजाद का वितकरा, ना लिंग भेद, ना बोली, ना धर्म, ना राजनीति, कोई ओपीनियन, कोई वितकरा नहीं चाहिए। तो साढ़े गुरु गोबिंद सिंह ने कहा है जिन प्रेम कियो ते नहीं बर पायो। साढ़े गुरु नानक ने कहा जय जय देखा ते जोत तुम्हारी तेरा रूप कनेहा, इकत रूप फिरे परछन्ना कोई ना किसी जया। गुरु नानक कहते ने तुसी छड़ दियो ना बंदे दी शकल वेखो ना ओदी कोई पहरावा देखो, तुसी ओदे दिल दी धड़कन देखो, तुसी ओदी जोत तक पहुंचो। गुरु तेग बहादुर ने कोई पहरावा नहीं देखिया, जदों पंडित आए ने कोई तिलक जंजू नू देखे, कोई धोतियां नहीं देखियां, सीधे उन्हां दी मन दी धड़कन पछाणी और उन्हां दी जिहड़ा दर्द है उहदे नाल उन्हां दा पछाण कीती। एक होर लिखिया है डेक्लेरेशन विच कि एवरी वन हैज द राइट टू लाइफ लिबर्टी एंड सिक्योरिटी, कि मनुख जिहड़े ने वह जीवन ते स्वतंत्रता ते सुरक्षता इहदे अधिकार दे अधिकारी होणगे। देखो हुण जीण दा हक जिहड़ा है ਉਹ ਹਰ ਬੰਦੇ ਨੂੰ ਚਾਹੀਦਾ ਹੈ। ਅਤੇ ਸਾਡੀਆਂ ਸਾਰੀਆਂ ਲੜਾਈਆਂ ਹੁਣ ਜਿਹੜੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ ਉਹ ਵੀ ਤਾਂ ਉਹਨਾਂ ਆਪਣੇ ਜੀਣ ਦਾ ਹੱਕ ਮੰਗਦੇ ਸਨ ਔਰ ਆਜ਼ਾਦੀ ਨਾਲ ਜੀਣ ਦਾ ਹੱਕ, ਗੁਲਾਮੀ ਨਾਲ ਜੀਣ ਦਾ ਹੱਕ ਨਹੀਂ। ਔਰੰਗਜ਼ੇਬ ਜਾਂ ਵਜੀਦ ਖਾਨ ਜਿਹੜਾ ਸੂਬਾ ਸਰਹੰਦ ਦੇ ਉਹ ਜੀਣ ਦਾ ਹੱਕ ਤਾਂ ਦੇਣ ਲਈ ਤਿਆਰ ਸੀ ਪਰ ਆਜ਼ਾਦੀ ਨਾਲ ਜੀਣ ਦਾ ਹੱਕ ਦੇਣ ਲਈ ਤਿਆਰ ਨਹੀਂ ਸੀ। ਉਹ ਕਹਿੰਦੇ ਗੁਲਾਮ ਬਣੋ। ਉਹ ਬਈ ਦੇਖੋ ਸਾਡਾ ਧਰਮ ਜਿਹੜਾ ਉਹ ਤੇ ਕਹਿੰਦਾ ਸਾਰੇ ਸਰੀਰ ਹਰਿਮੰਦਰ ਨੇ, ਹਰਿਮੰਦਰ ਇਹ ਸਰੀਰ ਹੈ, ਰੱਬ ਦੇ ਘਰ ਨੇ। ਤੇ ਜਿਹੜਾ ਬੰਦਾ ਸਰੀਰ ਰੱਬ ਦਾ ਘਰ ਨਹੀਂ ਉਹ ਤਾਂ ਸਰੀਰ ਹੀ ਨਹੀਂ ਹੈਗਾ, ਉਹ ਤਾਂ ਕੁਝ ਹੋਰ ਹੀ ਹੋਊਗਾ। ਜੋ ਨਿਰਭੈ ਹੈ ਉਹ ਸਰੀਰ ਹੈ, ਜੋ ਨਿਰਵੈਰ ਹੈ ਉਹ ਸਰੀਰ ਹੈ, ਜੋ ਆਜ਼ਾਦ ਹੈ ਉਹ ਸਰੀਰ ਹੈ। ਤੇ ਬਾਕੀ ਤਾਂ ਐਵੇਂ ਕੀੜੀਆਂ ਵਾਂਗੂ ਕੁਰਬਲ ਕੁਰਬਲ ਕਰ ਰਹੇ ਸਨ ਹਿੰਦੁਸਤਾਨੀ। ਗੁਰੂ ਸਾਹਿਬ ਨੇ ਬੜੀ ਵੱਡੀ ਕੀਮਤ ਤਾਰੀ ਹੈ। ਤੇ ਇੱਕ ਹੋਰ ਲਿਖਿਆ ਕਿ ਕੋਈ ਬੰਦਾ ਕਿਸੇ ਨੂੰ ਗੁਲਾਮ ਨਹੀਂ ਬਣਾਏਗਾ। ਨੋ ਵਨ ਸ਼ੈਲ ਬੀ ਹੈਲਡ ਇਨ ਸਲੇਵਰੀ, ਔਰ ਸਲੇਵ ਟ੍ਰੇਡ ਜਿਹੜਾ ਉਹ ਬਿਲਕੁਲ ਮਨਾ ਕੀਤਾ ਗਿਆ UN ਡੈਕਲੇਰੇਸ਼ਨ ਵਿੱਚ। ਤੇ ਆਹ ਜਿਹੜੇ ਅਹਿਮਦ ਸ਼ਾਹ ਅਬਦਾਲੀ ਵਰਗੇ ਸਨ, ਦੇਖੋ ਉਹਨਾਂ ਨੇ 2000 ਔਰਤਾਂ ਫੜ ਕੇ ਕੈਦ ਕਰਕੇ ਤੇ ਗਜ਼ਨੀ ਜਾ ਕੇ ਵੇਚਣ ਲਈ ਲੈ ਚੱਲਿਆ ਤੇ ਔਰਤਾਂ ਨੇ ਆਵਾਜ਼ ਦਿੱਤੀ ਕਿ ਬਚਾ ਲਓ ਸਾਨੂੰ, ਰੰਨ ਗਈ ਬਸਰੇ, ਇਹ ਰੰਨਾਂ ਬਸਰੇ ਜਾ ਰਹੀਆਂ ਨੇ। ਇਹ ਸਲੇਵ ਟ੍ਰੇਡ ਜਿਹੜਾ ਕਿਸੇ ਨੂੰ ਗੁਲਾਮ ਬਣਾਉਣਾ UN ਡੈਕਲੋਰੇਸ਼ਨ ਵਿੱਚ ਵਿਰੋਧ ਹੈ। ਤੇ ਸਿੱਖਾਂ ਦੀਆਂ ਫੌਜਾਂ ਨੇ 2000 ਔਰਤਾਂ ਛੁਡਾਈਆਂ, ਉਹਨਾਂ ਦੇ ਘਰਾਂ ਚ ਪਹੁੰਚਾਇਆ। ਇਹ ਹੈ UN ਡੈਕਲੇਰੇਸ਼ਨ ਲਈ ਇਹ ਲੜਦੇ ਰਹੇ ਨੇ ਸਿੱਖ। ਥੈਂਕ ਯੂ, ਥੈਂਕ ਯੂ। ਸਾਰਾ ਸਿੱਖ ਕੌਮ ਦਾ ਇਤਿਹਾਸ ਜਿਹੜਾ 1469 ਤੋਂ ਗੁਰੂ ਨਾਨਕ ਤੋਂ ਲੈ ਕੇ 1799 ਤੱਕ 330 ਸਾਲ ਲੜਾਈ ਹੋਈ ਹੈ ਇਹਨਾਂ ਹਿਊਮਨ ਰਾਈਟਸ ਦੇ ਲਈ। ਤੇ ਸਿਰਾਂ ਦੇ ਮੁੱਲ ਵੀ ਪਏ ਨੇ, ਸਿੱਖੀ ਦਾ ਖੁਰਾ ਖੋਜ ਮਿਟਾਉਣ ਦਾ ਵੀ ਯਤਨ ਕੀਤਾ ਗਿਆ ਔਰ ਪੰਜਾਬ ਜਿਹੜਾ ਖੂਨ ਦੀ ਥਾਲੀ ਬਣਿਆ ਸੀ ਔਰ ਮੰਨੂ ਦੇ ਵੇਖੇ ਮਸ਼ਹੂਰ ਸੀ, ਮੰਨੂ ਸਾਡੀ ਦਾਤੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਬਈ ਹਿਊਮਨ ਰਾਈਟ ਜਿਹਨੇ 70 ਹਿਊਮਨ ਰਾਈਟ ਗਿਣੇ ਨੇ ਵਿੱਚ, ਤੇ ਮੈਂ ਸਮਝਣਾ ਜਾਂ ਤੇ UN ਉਹਨੇ ਸਾਰੇ ਸਿੱਖਾਂ ਦਾ ਇਤਿਹਾਸ ਪੜ੍ਹ ਲਿਆ, ਇਹਨਾਂ ਚੋਂ ਇੱਕ ਵੀ ਰਾਈਟ ਸਾਡੇ ਕੋਲ ਨਹੀਂ ਸੀ। ਅਸੀਂ ਸਾਰੇ ਰਾਈਟ ਸਾਡੇ ਗੁਰੂਆਂ ਨੇ ਜਾਨਾਂ ਵਾਰ ਕੇ ਸਿੱਖਾਂ ਨੇ ਲਏ ਨੇ। ਇਸ ਤਰ੍ਹਾਂ ਹਿਊਮਨ ਰਾਈਟ ਜੋ ਅਸੀਂ ਅੱਜ ਇਹ ਸਾਰਾ ਹਫਤਾ ਜਿਹੜਾ ਲੜਾਈ ਦਾ। ਥੈਂਕ ਯੂ ਡਾਕਟਰ ਵਾਸੂ, ਆਈ ਵਿਲ ਕਮ ਬੈਕ ਟੂ ਯੂ। ਤੇ ਹੁਣ ਮੈਂ ਗਿਆਨੀ ਧਰਮ ਸਿੰਘ ਜੀ, ਤੁਸੀਂ ਆਪਣੇ ਵਿਚਾਰ
ਸੁਣੇ ਨੇ ਗਿਆਨ ਡਾਕਟਰ ਇੰਦਰਜੀਤ ਸਿੰਘ ਦੇ ਤੇ ਤੁਸੀਂ ਹੁਣ ਆਪਣੇ ਵਿਚਾਰ ਸਾਂਝੇ ਕਰੋ ਮਨੁੱਖਤਾ ਦੇ ਅਧਿਕਾਰ ਤੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਸਤਿਗੁਰੂ ਸਾਹਿਬ ਜੀ ਦਾ ਜਦੋਂ ਅਸੀਂ ਸ਼ੁਰੂ ਤੋਂ ਹੀ ਜੀਵਨ ਪੜ੍ਹਦੇ ਹਾਂ, ਉਹਨਾਂ ਦੇ ਪਾਵਨ ਉਪਦੇਸ਼ ਪੜ੍ਹਦੇ ਹਾਂ, ਤੇ ਫਿਰ ਸਾਨੂੰ ਇਹੋ ਹੀ ਗਿਆਨ ਮਿਲਦਾ ਆ ਕਿ ਉਹਨਾਂ ਨੇ ਸਭ ਮਹਿ ਜੋਤ, ਜੋਤ ਹੈ ਸੋਏ ਕਹਿ ਕੇ ਤੇ ਸਮੁੱਚੀ ਮਾਨਵਤਾ ਨੂੰ ਏਕ ਦੇ ਸੂਤ ਵਿੱਚ ਪਰੋਇਆ। ਗੁਰੂ ਸਾਹਿਬ ਦੇ ਵੀ ਬਚਨੇ, ਏਕ ਪਿਤਾ ਏਕ ਸਕੇ ਹਾਂ ਬਾਰ ਕੇ ਤੂੰ ਮੇਰਾ ਗੁਰਹਾਈ। ਜਦੋਂ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਤੇ ਪਹਿਲਾਂ ਇਹ ਦੇਖਣਾ ਪਊਗਾ ਵੀ ਮਨੁੱਖੀ ਅਧਿਕਾਰਾਂ ਦਾ ਕਾਣ ਕਿੱਥੇ ਹੁੰਦਾ ਆ। ਇਹ ਧਰਮ ਦੇ ਨਾਮ ਤੇ ਹੁੰਦਾ, ਜਾਤ ਪਾਤ ਦੇ ਨਾਮ ਤੇ ਹੁੰਦਾ, ਧਰਮ ਦੇ ਕਰਮਾਂ ਦੇ ਵਿੱਚ ਹੁੰਦਾ। ਤੇ ਗੁਰੂ ਸਾਹਿਬ ਜੀ ਨੇ ਸਾਰਿਆਂ ਦਾ ਇਹ ਬਾਣੀ ਚ ਉਪਦੇਸ਼ ਦਿੱਤਾ ਆ ਜਦੋਂ ਉਹਨਾਂ ਨੇ। ਤੇ ਇਹ ਗੱਲ ਪਹਿਲੀ ਗੱਲ ਤੇ ਲੋਕ ਨਾਵਾਂ ਤੋਂ ਵੀ ਝਗੜਾ ਕਰ ਲੈਂਦੇ ਸੀ ਕਿ ਰਾਮ ਕਹਿਣ ਵਾਲੇ ਨੂੰ ਅੱਲਾ ਕਹਿਣ ਵਾਲਾ ਪ੍ਰਵਾਨ ਨਹੀਂ ਸੀ ਤੇ ਖੁਦਾ ਕਹਿਣ ਵਾਲਿਆਂ ਨੂੰ ਰਾਮ ਹਰੀ ਕਹਿਣ ਵਾਲੇ ਪ੍ਰਵਾਨ ਨਹੀਂ ਸੀ। ਪਰ ਗੁਰੂ ਜੀ ਨੇ ਕਿਹਾ ਸੀ ਇਹ ਸਾਰੇ ਪਰਮੇਸ਼ਰ ਦੇ ਨਾਮ ਨੇ, ਇਸ ਕਰਕੇ ਇਹਨਾਂ ਦਾ ਝਗੜਾ ਕਰਨਾ ਫਜ਼ੂਲ ਆ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਾਤ ਪਾਤ ਦੀ ਜਿੱਥੇ ਗੱਲ ਕੀਤੀ ਤੇ ਇਹ ਕਿਹਾ ਸੀ ਕਿ ਜਾਤ ਜਨਮ ਨਹਿ ਪੁੱਛੀਐ, ਸੱਚ ਘਰ ਲਿਹੋ ਬਿਤਾਏ, ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ। ਕਿ ਜਨਮ ਕਰਕੇ ਜਾਤ ਨਹੀਂ, ਕਰਮ ਕਰਕੇ, ਜਿਹੜਾ ਨੀਚ ਕਰਮ ਕਰੇ, ਜਿਵੇਂ ਬਾਣੀ ਚ ਫਰਮਾਉਂਦੇ ਨੇ ਕਿ ਧਰਮ ਕਰੈ ਤਿਸ ਧਰਮ ਨਾਉ ਹੋਵੇ, ਪਾਪ ਕਮਾਉਣਾ ਪਾਪੀ ਜਾਣੀਐ। ਕਿ ਧਰਮ ਕਰਨ ਵਾਲੇ ਮਨੁੱਖ ਦਾ, ਚੰਗੇ ਜੀਵਨ ਵਾਲੇ ਦਾ ਨਾਮ ਧਰਮੀ ਤੇ ਪਾਪ ਕਰਨ ਵਾਲੇ ਦਾ ਪਾਪੀ। ਤੇ ਇਸ ਕਰਕੇ ਗੁਰੂ ਸਾਹਿਬ ਜੀ ਨੇ ਜਾਤ ਪਾਤ ਦੀਆਂ ਵੰਡੀਆਂ ਨੂੰ ਤੋੜਦਿਆਂ ਹੋਇਆ ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ ਨਾਨਕ ਤਿੰਨ ਕੇ ਸੰਗ ਸਾਥ ਵੱਡਿਆਂ ਸਿਓ ਕਿਹਾ ਰੀਸ ਕਹਿ ਕੇ ਤੇ ਨਾਲ ਭਾਈ ਮਰਦਾਨਾ ਜੀ ਨੂੰ ਆਪਣਾ ਸਾਥੀ ਬਣਾਇਆ। ਤੇ ਜੇ ਗੁਰੂ ਸਾਹਿਬ ਜੀ ਕਿਤੇ ਭਾਈ ਲਾਲੋ ਜੀ ਦੇ ਕੋਲ ਪਹੁੰਚੇ ਤੇ ਆਪਾਂ ਇਹ ਅੰਦਾਜ਼ਾ ਹੀ ਲਾ ਸਕਦੇ ਹਾਂ ਕਿ ਏਮਨਾਬਾਦ ਜਿਹਦਾ ਨਾਮ ਬਾਅਦ ਚ ਹੋਇਆ, ਜਿੱਥੇ ਭਾਈ ਲਾਲੋ ਜੀ ਸੀਗੇ ਰਹਿੰਦੇ, ਉੱਥੇ ਮਲਕ ਭਾਗੋ ਵੀ ਸੀਗਾ। ਤੇ ਭਾਈ ਲਾਲੋ ਜੀ ਨੂੰ ਕਿੰਨਾ ਕੁ ਛੁਟਿਆਇਆ ਗਿਆ ਹੋਊ ਕਿ ਹੋਰ ਅਨੇਕਾਂ ਲੋਕਾਂ ਨੂੰ ਬ੍ਰਹਮ ਭੋਜ ਤੇ ਬੁਲਾਇਆ ਹੋਇਆ ਸੀਗਾ ਤੇ ਪਰ ਭਾਈ ਲਾਲੋ ਜੀ ਨੂੰ ਨਹੀਂ ਸੀ ਬੁਲਾਇਆ ਹੋਇਆ। ਸਤਿਗੁਰੂ ਨਾਨਕ ਦੇਵ ਜੀ ਉਹਨਾਂ ਦੇ ਘਰ ਜਾਂਦੇ ਨੇ, ਉੱਥੋਂ ਕੋਧਰੇ ਦੀ ਰੋਟੀ ਖਾ ਕੇ ਵੀ ਪ੍ਰਸੰਨ ਹੁੰਦੇ ਨੇ, ਪਰ ਮਲਕ ਭਾਗੋ ਨੂੰ ਗੁਰੂ ਸਾਹਿਬ ਜੀ ਨੇ ਇਹ ਗਿਆਨ ਦਿੱਤਾ ਸੀਗਾ ਕਿ ਇਹ ਜਿਹੜੀਆਂ ਤੇਰਾ ਭੋਜਨ ਆ ਇਹਦੇ 'ਚ ਧਰਮ ਦੀ ਕਿਰਤ ਨਾ ਹੋਣ ਕਰਕੇ, ਪਰਾਇਆ ਹੱਕ ਹੋਣ ਕਰਕੇ ਲੋਕਾਂ ਦਾ ਖੂਨ ਆ ਇਹਦੇ 'ਚ, ਤੇ ਆਹ ਜਿਹੜੀ ਤੂੰ ਮੈਨੂੰ ਕਹਿੰਦਾ ਕਿ ਉੱਥੇ ਕੋਪੀ ਉਹਦੇ ਕੋਲੋਂ ਕੀ ਖਾਣਾ ਸੀ, ਉਹਦੇ 'ਤੇ ਹੱਕ ਹਲਾਲ ਦੀ ਕਮਾਈ ਆ ਭਾਈ ਲਾਲੋ ਦੀ, ਉਹ ਦੁੱਧ ਆ। ਤੇ ਇਸ ਤਰ੍ਹਾਂ ਕਰਕੇ ਗੁਰੂ ਸਾਹਿਬ ਜੀ ਨੇ ਸਾਨੂੰ ਇਹਨਾਂ ਸਾਰੀਆਂ ਵੰਡੀਆਂ ਤੋਂ ਨਿਵਿਰਤ ਕੀਤਾ। ਫਿਰ ਇਸਤਰੀ ਜਾਤੀ ਦਾ ਪਹਿਲੇ ਵੀ ਅਸੀਂ ਗੱਲ ਕਰ ਚੁੱਕੇ ਹਾਂ ਕਿ ਮੁਸਲਮਾਨਾਂ ਦੇ ਵਿੱਚ ਜਾਤ ਪਾਤ ਦਾ ਜ਼ਿਆਦਾ ਨਹੀਂ ਸੀ, ਪਰ ਮਸਜਿਦ ਦੇ ਵਿੱਚ ਜਿਹੜੀਆਂ ਔਰਤਾਂ ਸੀਗੀਆਂ ਉਹ ਨਹੀਂ ਸੀ ਜਾ ਸਕਦੀਆਂ, ਜੇ ਜਾ ਵੀ ਸਕਦੀਆਂ ਸਨ ਤੇ ਸ਼ਾਇਦ ਅੱਜ ਵੀ ਉਹ ਮਸਜਿਦ ਵਿੱਚ ਨਮਾਜ਼ ਨਹੀਂ ਪੜ੍ਹ ਸਕਦੀਆਂ, ਉਹਨਾਂ ਨੂੰ ਪਰਦੇ ਦੇ ਪਿੱਛੇ ਰਹਿਣਾ ਪੈਂਦਾ ਆ। ਤੇ ਜਿਹੜੇ ਹਿੰਦੂ ਮਤ ਦੇ ਹੈਗੇ ਆ ਧਾਰਮਿਕ ਸਥਾਨ, ਉਹਨਾਂ ਤੇ ਸ਼ੂਦਰਾਂ ਨੂੰ, ਜਿਹਨਾਂ ਨੂੰ ਕਿਹਾ ਜਾਂਦਾ ਸ਼ੂਦਰ, ਵੈਸੇ ਤੇ ਸ਼ੂਦਰ ਗੁਰੂ ਸਾਹਿਬ ਜੀ ਨੇ ਉਹਨਾਂ ਲੋਕਾਂ ਲਈ ਵਰਤਿਆ ਵਾ ਜਿਹੜੇ ਬਹੁਤ ਨੀਚ ਕਰਮ ਕਰਨ ਵਾਲੇ, ਪਰ ਅਸੀਂ ਪੜ੍ਹਦੇ ਹੀ ਹਾਂ ਕਿ ਭਗਤ ਨਾਮਦੇਵ ਜੀ ਵਰਗਿਆਂ ਨੂੰ ਧੱਕੇ ਮਾਰ ਕੇ ਮੰਦਿਰ ਚੋਂ ਕੱਢ ਦਿੱਤਾ ਜਾਂਦਾ, ਬਾਕੀ ਤੇ ਗੱਲ ਹੀ ਕੀ ਰਹੇਗੀ। ਤੇ ਇਸ ਕਰਕੇ ਗੁਰੂ ਸਾਹਿਬ ਜੀ ਦਾ ਸਿਧਾਂਤ ਅਖੀਰ ਤੱਕ ਜਿਹੜੇ ਹੈਗਾ ਆ ਸਾਡਾ, ਜੇ ਰਾਜ ਭਾਗ ਆਇਆ ਤੇ ਜ਼ਬਰਦਸਤੀ ਕਿਸੇ ਨੇ ਕਿਸੇ ਨੂੰ ਆਪਣੇ ਧਰਮ ਦੇ ਵਿੱਚ ਲਿਆਂਦਾ, ਮੁਸਲਮਾਨਾਂ ਨੇ ਇਹ ਬਹੁਤ ਜ਼ੁਲਮ ਕੀਤੇ ਨੇ ਆਪਣੇ ਧਰਮ ਨੂੰ ਫੈਲਾਉਣ ਲਈ, ਕਿ ਦੂਸਰਿਆਂ ਨੂੰ ਜਿੰਨੇ ਸਾਡੇ ਗੁਰਸਿੱਖਾਂ ਦੀਆਂ ਸ਼ਹੀਦੀਆਂ ਨੇ ਉਹਨਾਂ ਨੂੰ ਪਹਿਲੀ ਤੇ ਸ਼ਰਤ ਇਹੋ ਹੀ ਕਹੀ ਜਾਂਦੀ ਸੀ ਕਿ ਤੁਸੀਂ ਇਸਲਾਮ ਨੂੰ ਕਬੂਲ ਕਰੋ, ਤੁਹਾਨੂੰ ਸਾਰੇ ਸੁੱਖ ਦੁਨੀਆਂ ਦੇ ਮਿਲ ਜਾਣਗੇ, ਨਹੀਂ ਤੇ ਤੁਹਾਡੇ ਲਈ ਮੌਤ ਆ ਉਹ ਵੀ ਬੜੀ ਭਿਆਨਕ। ਤੇ ਇਸ ਕਰਕੇ ਦੂਸਰੇ ਪਾਸੇ ਜੇ ਬ੍ਰਾਹਮਣ ਆ ਤੇ ਉਹ ਕਹਿੰਦਾ ਤੇ ਹੈਗਾ ਸਾਰਿਆਂ ਨੂੰ ਕਿ ਤੁਸੀਂ ਤੇ ਹਿੰਦੂ ਹੋ ਹਿੰਦੂ ਹੋ, ਪਰ ਕਹਿਣ ਦੇ ਨਾਲ ਹਿੰਦੂ ਕਹਿ ਕੇ ਤੇ ਜਿਹਨਾਂ ਨੂੰ ਹਿੰਦੂ ਕਿਹਾ ਜਾਂਦਾ ਆ ਉਹ ਕੋਈ
कोई चम्यार होए, कोई जलाया होए, कोई तरखान होए, कोई लोहार होवे, जिन्ने एक काम करन वाले लोग ने उन्हें मंदिर दे विच आउण दी आग्या नहीं आ। और इत्थों तक के कहिंदे ने कि एक सूमक नाम का कोई शूद्र सीगा, उन्हें नाम जपदा सीगा ते रामचंद्र जी दे नाल कहानी जोड़ी हुई है कि उन्होंने उहदा सिर वढ दित्ता सीगा। जे अवतारां नाल इहो जिहा कहानियां जोड़ियां ते ये किन्ना वड्डा मनुखता ते जुल्म सीगा। गुरु साहब जी ने इन्हां सारियां वंडियां नूं तोड़ के ते एक दे सूत च परोया के भाई धर्म दे कर्म असली ते जीवन दे विच गुणां नूं धारण करना आ, सच बोलना, परमेश्वर दी याद विच रहना, विच दुनिया सेव कमाई है तां दरगाह बैसण पाई है। ये सिद्धांत गुरु साहब जी ने सानूं बख्शिश कीता ते मनुखी अधिकारां दी खातर सारी जिंदगी दे उत्ते उन्हां उपदेश दित्ते। अखीर तक उन्होंने कुरबानिया भी करनिया पेड़ा क्या आ हफ्ता जरा दसम पातशाह जी के चारे साहबजादे माता गुजरी जी अनेक गुरसिख जिन्होंने शहादत प्राप्त कीतिया, इन्हों के पिछे सारा कारण मनुखी अधिकार ही सन। हाँ जी, थैंक यू जी, थैंक यू यानी धर्म सिंह जी, बहुत मेहरबानी, वेरी नाइसली प्रेजेंटेड प्रोग्राम। Now I'm going to ask Jasveer Singh Padia. Bhai sahab, unmute karo apne aap nu. Tusi apne manukhi adhikaran te sikh jehdi movement da ohde vichar dasso. Tusi already sun chuke ha Dr. Vaheguru ji ka khalsa, Bhai ji Fateh ji sab veera pehra nu sun rahe ho. Dekho jadon vi koi kise cheez vaste ko kanoon banda hai, jivein ki kehnde hai ji chori nahi karni chahidi, ਇਹਦਾ ਮਤਲਬ ਇਹ ਹੁੰਦਾ ਕਿ ਉੱਥੇ ਆਮ ਚੋਰੀ ਹੁੰਦੀ ਹੈ, ਇਸ ਵਾਸਤੇ ਇਹਦਾ ਕਾਨੂੰਨ ਬਣਾਉਂਦੇ ਨੇ। ਅਗਰ ਕੋਈ ਚੋਰੀ ਕਰੇ ਹੀ ਨਾ ਫਿਰ ਕਾਨੂੰਨ ਬਣਾਉਣ ਦੀ ਲੋੜ ਨਹੀਂ ਨਾ ਹੁੰਦੀ। ਸਿੱਧੀ ਜ਼ਰੂਰ ਹੈ, ਗੁਰੂ ਨਾਨਕ ਸਮੇਂ ਦੇ ਅਗਰ ਸਾਰੇ ਸੰਸਾਰ ਦੇ ਉੱਤੇ ਨਜ਼ਰ ਮਾਰੀਏ, ਹਿੰਦੁਸਤਾਨ ਤਾਂ ਖੈਰ ਹੋਰ ਵੀ ਜ਼ਿਆਦਾ ਕੰਮ ਖਰਾਬ ਸੀ, ਅਤੇ ਚਲੋ ਮੈਂ ਗਲੋਬਲ ਹੀ ਨਾ ਜਾਵਾਂ, ਹਿੰਦੁਸਤਾਨ ਦਾ ਹੀ ਇੱਕ ਇਨਵਾਇਰਮੈਂਟ ਦੇਖਾਂ ਕਿ ਚਾਰੇ ਪਾਸੇ ਸਭ ਧਰਮਾਂ 'ਚ ਹਿਊਮਨ ਰਾਈਟਸ ਦੀ ਵਾਇਲੇਸ਼ਨ ਸੀ। ਡੋਮੀਨੈਂਟ ਰਿਲੀਜਨ ਨੂੰ ਅਸੀਂ ਹਿੰਦੂ ਧਰਮ ਕਹਿੰਦੇ ਹਾਂ, ਹਾਲਾਂਕਿ ਉਹ ਡੋਮੀਨੈਂਟ ਹੈ ਨਹੀਂ, ਲੇਕਿਨ ਉਹਦੇ 'ਚ ਬਲਕ ਔਰ ਮੈਜੋਰਿਟੀ ਜਿਹੜੀ ਪਾਪੂਲੇਸ਼ਨ ਸੀ ਉਹਨਾਂ ਨੂੰ ਸ਼ੂਦਰ ਛੋਟੀਆਂ ਜਾਤਾਂ 'ਚ ਨਾਲ ਵੰਡਿਆ ਹੋਇਆ ਸੀ, ਔਰ ਉਹਨਾਂ ਦੇ ਬੇਸਿਕਲੀ ਹਰ ਹਿਊਮਨ ਰਾਈਟ, ਹਰ ਅਧਿਕਾਰ ਉਹਨਾਂ ਦੇ ਖੋਏ ਹੋਏ ਸੀ। ਉਹ ਆਮ ਸਮੇਂ ਵਿੱਚ ਆਮ ਅੱਛੇ ਲੋਕਾਂ ਦੇ ਉੱਪਰ ਦੇ ਲੋਕਾਂ ਵਿੱਚ ਨਾਲ ਰਹਿ ਨਹੀਂ ਸਕਦੇ, ਉਹਨਾਂ ਖਾ ਵੀ ਨਹੀਂ ਸਕਦੇ, ਉਹਨਾਂ ਅੱਗੇ ਜਾ ਵੀ ਨਹੀਂ ਸਕਦੇ, ਉਹਨਾਂ ਨੂੰ ਕਿਆ ਪੈਸਾ ਮਿਲਦਾ ਹੈ, ਉਹਨਾਂ ਦੀ ਮਿਹਨਤ ਦੀ ਉਹਨਾਂ ਨੂੰ ਕਮਾਈ ਦੇ ਕੋਈ ਪੂਰੇ ਪੈਸੇ ਮਿਲਦੇ ਹਨ, ਨਹੀਂ ਮਿਲਦੇ। ਸੋ ਉਹਨਾਂ ਨੂੰ ਪਰਮਾਨੈਂਟਲੀ ਵਾਂਝਿਆ ਰੱਖਿਆ ਗਿਆ, ਸਿੱਖਿਆ ਸਿੱਖਿਆ ਤੋਂ ਗਰੀਬੀ 'ਚ ਰੱਖਿਆ ਗਿਆ, ਔਰ ਸਭ ਹਿਊਮਨ ਕੰਡੀਸ਼ਨ ਵਿੱਚ ਉਹ ਰਹੇ। ਉਸ ਤੋਂ ਬਾਅਦ ਫਿਰ ਦੂਸਰਾ ਧਰਮ ਉਸ ਵੇਲੇ ਸੀ ਜੋ ਜਿਸ ਬਾਰੇ ਤੁਸੀਂ ਇਸਲਾਮ ਦੀ ਗੱਲ ਕਰਦੇ ਹੋ, ਮੈਂ ਇਸਲਾਮ ਧਰਮ ਦੇ ਬਾਰੇ ਕੋਈ ਨਹੀਂ ਕਹਿਣਾ ਚਾਹੁੰਦਾ, ਲੇਕਿਨ ਜੋ ਸਮਾਜਿਕ ਹਾਲਤ ਸੀਗੀ ਉਹਦੇ ਵਿੱਚ ਵੀ ਆਪ ਜੀ ਨੇ ਪਹਿਲੇ ਮੈਂਸ਼ਨ ਕਰ ਦਿੱਤਾ ਹੈ, ਭਾਈ ਸਾਹਿਬ ਜੀ ਨੇ, ਧਰਮ ਸਿੰਘ ਜੀ ਨੇ, ਬਾਕੀ ਸਭ ਨੇ ਜੀ, ਕਿ ਇਸ ਦੀ ਮਰਦ ਦੀ ਬਰਾਬਰੀ ਨਹੀਂ ਸੀ। ਇਹ ਗੱਲ ਅੱਜ ਵੀ ਮੈਂ ਚੂੰਕਿ ਇੰਟਰਫੇਥ ਕੌਂਸਲ ਦੇ ਵਿੱਚ ਜਾਣਾ, ਮੈਨੂੰ ਪਤਾ ਲੱਗਦਾ ਹੈ ਅੱਜ ਵੀ ਉਹ ਲੋਕ ਕੁਛ ਮੁੱਲਾਂ ਜਿਹੜੇ ਕਿ ਐਗਜ਼ੀਕਿਊਟਿਵ ਡਾਇਰੈਕਟਰ ਹਨ ਇਸ ਏਰੀਆ ਦੇ, ਉਹਨਾਂ ਨੇ ਵੀ ਕਿਹਾ ਸੀ ਕਿ ਜੀ ਜੋ ਰੱਬ ਦੇ ਜੋ ਕੰਮ ਨੇ ਇਹਨਾਂ ਰੱਬ ਨੂੰ ਮਿਲਣਾ ਹੈ ਉਹ ਸਿਰਫ ਮਰਦਾਂ ਦਾ ਹੀ ਹੱਕ, ਔਰਤਾਂ ਸਿਰਫ ਮਰਦਾਂ ਨੂੰ ਮਰਦਾਂ ਦੀ ਸੇਵਾ ਵਾਸਤੇ ਆ, ਜਾਂ ਬੱਚੇ ਬਣਾਉਣੇ, ਪਰਿਵਾਰ ਬਣਾਉਣਾ। ਬੁੱਧ ਧਰਮ ਲੈ ਲਓ, ਬੁੱਧ ਧਰਮ ਦੇ ਅੰਦਰ ਵੀ ਜੋ ਪ੍ਰਿੰਸੀਪਲ ਹੈ ਬੁੱਧਾਂ ਦਾ, ਉਹਦੇ ਵਿੱਚ ਜਿਹੜੇ ਮੰਕ ਬਣਦੇ ਹਨ ਨਿਰਵਾਣਾ ਉਹਨਾਂ ਨੂੰ ਮਿਲ ਸਕਦਾ, ਹਾਊਸ ਹੋਲਡਰ ਨੂੰ ਨਿਰਵਾਣਾ ਨਹੀਂ ਮਿਲ ਸਕਦਾ, ਔਰਤਾਂ ਨੂੰ ਨਿਰਵਾਣਾ ਨਹੀਂ ਮਿਲ ਸਕਦਾ। ਸੋ ਭਾਵ ਇਹ ਹੈ ਕਿ ਬਾਕੀ ਜੋ ਇਸਲਾਮ ਦਾ ਜੋ ਰੂਲ ਸੀਗਾ ਉਹ ਜੋ ਉਹਨਾਂ ਨੇ ਜ਼ੁਲਮ ਕੀਤੇ ਹਨ ਗਰੀਬਾਂ ਤੇ, ਉਹ ਮੈਂ ਜ਼ਿਆਦਾ ਨਾ ਰਿਪੀਟ ਕਰਾਂ, ਆਪ ਸਭ ਨੇ ਸੁਣਿਆ ਹੈ, ਆਪ ਸਭ ਜਾਣਦੇ ਹੋ। ਉਹਨਾਂ ਦੇ ਟਾਈਮ ਵਿੱਚ ਧਰਮ ਦੀ ਫਰੀਡਮ ਜਿਹੜੀ ਸੀ ਉਹ ਬੜੀ ਕਟੇਲ ਸੀ, ਅਤੇ ਇਸ ਵਾਸਤੇ ਫਰੀਡਮ ਆਫ ਰਿਲੀਜਨ ਨਹੀਂ ਸੀਗੀ। ਅਗਰ ਅਸੀਂ ਹਿਊਮਨ ਰਾਈਟਸ ਜੋ ਚਾਰਟਰ ਹੈ ਯੂਨਾਈਟਿਡ ਨੇਸ਼ਨ ਦਾ ਉੱਥੇ ਨਜ਼ਰ ਮਾਰੀਏ, ਮੇਰੇ ਕੋਲ ਕਾਗਜ਼ ਹਨ, 30 ਰੂਲਸ ਹਨ ਐਸੇ, ਔਰ ਮੈਂ ਸਮਝਦਾ ਕਿ ਗੁਰੂ ਗ੍ਰੰਥ ਸਾਹਿਬ ਨੇ ਸਾਰੇ ਹੀ ਰੂਲਸ ਨੂੰ, ਜਿੰਨੇ ਵੀ ਹਿਊਮਨ ਰਾਈਟਸ ਦੇ 30 ਹੈਗੇ ਨੇ ਉਹ ਗ੍ਰੰਥ ਸਾਹਿਬ ਦੇ ਵਿੱਚ ਹੈਗੇ ਨੇ। ਗੁਰੂ ਨਾਨਕ ਸਾਹਿਬ ਨੇ ਸ਼ੁਰੂ ਤੋਂ ਹੀ
पहले दिन तो ही बचपन तो ही जब जंजू पाउण तो मना करता वह भी एक वितकरा सी कि जी मैनू क्यों मेरे दोस्त नू क्यों नहीं मेरी भैन नू क्यों नहीं ये वितकरा क्यों है सो उत्थे भी ह्यूमन राइट्स की गल आ गई उस बाद वड्डे होए तो भी मर्दाने नाल रखिया उत्थे भी धर्म की फ्रीडम हो गई कभी मर्दाने ने इतने नहीं कहा तू सिख बन या तू मेरा भरा पैरोकार बन नहीं उन्हें जो आखे जो तू है सो ठीक है अच्छा इंसान बन अगर मुसलमान तो अच्छा मुसलमान बन अच्छा हिंदू तो अच्छा हिंदू बन और हिंदू धर्म के विच भी तो आप जानते ही हो सदियों तो लेडीज की जो औरतों की जो हालत सी तो आप जी ने पता ही है उन्होंने कई कई नावों तो सद्या गया पैरों की जुत्ती समझा गया छोटी उम्र ब्याह करके उन्होंने विधवा हो गई तो उन्होंने साड़ दिता गया या उन्होंने वाल कट के उन्होंने विधवा जीवन रहना पिया दोबारा शादी नहीं कर सकती बारह वगैरह वगैरह मैं ज्यादा डिटेल च ना जावा आप सब जाने को सो उस तो बाद फिर लड़ाइया हुई लड़ाइया क्यों हुई क्योंकि गुरु साहब ने कदी नहीं कहा कि मैं कि राज वास्ते लड़ाई कर रहा या मैं कोई फतेह करना एरिया या मैं कोई कितने अपना असूल करना नहीं उन्हें कहा असि राज ना चाहो मैं तो सिर्फ परमात्मा का नाम चाहिए है और जदों भी उन्होंने हक सी कि वह अपना शांति न जीव सकन आजादी न जीव सकन दूजे ने नहीं नहीं जीवन दिता नवे पंजे पातशाह की गल होगी आप जो जानते हो उन्होंने शहीदी देनी पी नवे पातशाह शहीदी देनी पी क्योंकि एक एक गुआढ़ी धर्म न उलंघना की गई वो दसवें पातशाह जी आनंदपुर साहब रेंदे सी पौंटर साहब रेंदे सी हिंदू राजा ने हिंदू राजा ने कहा ये कौन आ गया ये को इन्हें हाथी क्यों ने यदि शान शकत क्यों है साढ़े बराबर क्यों खिलोंदा उते ह्यूमन राइट वायोलेशन सो भाव यह है कि कभी ऐसा ने किसी अपने अपना दूजे के उपर रोह पाने वास्ते दूजे का अधीन करने वास्ते कभी ऐसा कोई काम नहीं किया क्योंकि गुरु साहब ने कहा कि असी तो गरीबां दे नाल गरीब क्यों गरीबां नाल क्यों किया जाए वीर जी भाई धर्म सिंह जी ने कहा कि नीचा अंदर नीच नीचो जात नीची तू है नानक तिन के साग वो क्यों किया क्योंकि अमीर जी लोग ने जेडे गरीबां दा हक मार के अमीर बनते इस वास्ते दुश्मनी नहीं लेकिन चूंकि चूंकि उन्होंने गरीबां दा अधिकार मारिया है उन्होंने राइट्स नूं मारिया इस वास्ते उन्हां दा सिंपति नहीं है थैंक यू पाड़िया साहब वेरी नाइस तो भाव है कि सारे दा सारा ह्यूमन राइट जो है गुरु ग्रंथ साहब तो क्या है गुरु नानक साहब दी बचपन तो लैके आखिर तक असि इन्हां कमां वास्ते ही जूझते रहे हैं और हल तक भी जूझ रहे लालो दे घर जाके रहिंदे ने मलक भागो दा जिहड़ा सी इनविटेशन डिक्लाइन कर दिता उन्होंने ते इसे तरह होर बड़िया साखियां ने ईवन ये भी कहा जाता कि एक शब्द दे विच आंदा कि भी जिहड़े दुनिया मनुखी अधिकारा नूं खतरा पहुंचा रहे ने वो जिहड़े ने योगी होए काजी होए अमन होए जिहड़े ने इह अजिहा घर ने तब तां अपने विचार सांझे करो हाँ जी तुसीं गल शुरू की कर दित्ती है भई गुरु नानक साहब जी की गल जिहड़ी हैगी है कादी कूड बोल मल खाए ब्राह्मण नावे जियां खाए योगी जुगत ना जाने अंध तीने उजाड़े का बंद धर्म के जिहड़े तिन्ने ਜਿਹੜੇ ਰੂਪ ਸੀਗੇ ਜਦੋਂ ਸ਼ੁਰੂ ਵਿੱਚ ਗੁਰੂ ਨਾਨਕ ਸਾਹਿਬ ਦੇ ਪਾਤਸ਼ਾਹ ਵਿੱਚ ਧਨਾਸਰੀ ਰਾਗ ਦੀ ਜਿਹੜੀ ਬਾਣੀ ਹੈ ਕਿਉਂਕਿ ਇਹ ਧਰਮ ਜਿਹੜਾ ਹੈਗਾ ਮਨੁੱਖੀ ਹਕੂਕ ਹੱਕਾਂ ਦਾ ਪਹਿਰੇਦਾਰ ਧਰਮ ਤੋਂ ਹੀ ਸਿੱਖਿਆ ਲੈ ਕੇ ਚੀਜ਼ਾਂ ਜਿਹੜੀਆਂ ਵਿੱਚ ਆਉਂਦੀਆਂ ਜੀਵਨ ਦੇ ਵਿੱਚ ਅਤੇ ਜੇ ਅਸੀਂ ਕੋਈ ਸਿੱਖਿਆ ਪੜ੍ਹ ਲੈਣੀ ਜਾਂ ਉਹਦੇ 'ਤੇ ਸਿਰਫ ਵਿਚਾਰ ਕਰ ਲੈਣਾ ਉਹਦੇ 'ਤੇ ਅਮਲ ਲਈ ਰੂਪ ਧਾਰਨ ਨਹੀਂ ਕਰਨਾ ਅਤੇ ਫਿਰ ਉਹ ਜਿਹੜੀ ਸਿੱਖਿਆ ਹੈ ਉਹ ਫਿਰ ਅਰਥਹੀਣ ਹੋ ਜਾਂਦੀ ਉਹਦਾ ਕੋਈ ਯੂਜ਼ ਉਹਦਾ ਰਹਿ ਨਹੀਂ ਜਾਂਦਾ ਜਿਸ ਤਰ੍ਹਾਂ ਇਹਨੂੰ ਆਪਣੇ ਜੀਵਨ ਜਦੋਂ ਅਸੀਂ ਇੰਪਲੀਮੈਂਟ ਕਰਦੇ ਹਾਂ ਗੁਰੂ ਮਹਾਰਾਜਾਂ ਦੇ ਸਮੇਂ ਜਾਂ ਗੁਰੂ ਮਹਾਰਾਜ ਦੇ ਸਮੇਂ ਜਿਹੜੇ ਸਿੱਖ ਹੋਏ ਜਾਂ ਅੱਜ ਤੱਕ ਵੀ ਕੋਸ਼ਿਸ਼ ਸੋਚ ਹੈ ਵੀ ਕੋਈ ਜ਼ਿਆਦਾ ਕੋਈ ਬਹੁਤਾ ਆਪਣੇ ਤਰੀਕੇ ਦੇ ਨਾਲ ਕਰਦਾ ਜਿਸ ਤਰ੍ਹਾਂ ਹੁਣ ਜੋ ਸਮਾਂ ਚੱਲ ਰਿਹਾ ਹੈਗਾ ਜਿਹੜੇ ਜੰਗਾਂ ਦਾ ਕਾਰਨ ਅਸੀਂ ਸੰਡੇ ਵੀ ਜਦੋਂ ਕੀਰਤਨ ਦੇ ਵਿੱਚ ਡਿਸਕਸ ਵੀ ਇਹ ਚੀਜ਼ ਕੀਤੀ ਸੀਗੀ ਵੀ ਜਦੋਂ ਸਭ ਤੋਂ ਮੇਨ ਜਿਹੜੇ ਕਾਰਨ ਜਦੋਂ ਅਸੀਂ ਜਦੋਂ ਦੇਖਦੇ ਹਾਂ ਤੇ ਕਈ ਵਾਰੀ ਅਸੀਂ ਉਹਨਾਂ ਲੋਕਾਂ ਨੂੰ ਸਾਹਮਣੇ ਲੈ ਲੈਂਦੇ ਹਾਂ ਵੀ ਜਿਹਨਾਂ ਦੇ ਨਾਲ ਫਾਈਟ ਹੋਈ ਸਿੱਧੀ
ਮਗਰ ਜਿਹਦੇ ਜਿਹੜੇ ਕਾਰਨ ਬਣੇ ਮੇਨ ਕਾਰਨ ਬਣੇ ਉਹਨਾਂ ਵੱਲ ਜਾਣੇ ਨੇ ਜਿਹਨਾਂ ਨੇ ਸ਼ਰਾਰਤ ਕੀਤੀ ਜਿਹਨਾਂ ਨੇ ਚਿੱਠੀਆਂ ਲਿਖ ਲਿਖ ਕੇ ਦਿੱਲੀ ਦਰਬਾਰ ਨੂੰ ਭੇਜੀਆਂ ਤੇ ਗੱਲ ਆਪਣੀ ਈਰਖਾ ਦੀ ਸੀ ਕਿ ਭਈ ਇਹ ਇਕੱਠੇ ਕਿਉਂ ਕਰ ਲਿਆ ਗੁਰੂ ਮਹਾਰਾਜ ਨੇ ਜਿਹੜੇ ਛੋਟੀਆਂ ਜਾਤਾਂ ਵਾਲੇ ਜਿਹੜੇ ਲੋਕ ਇਕੱਠੇ ਕਰਕੇ ਇਹਨਾਂ ਨੂੰ ਅੰਮ੍ਰਿਤ ਛਕਾ ਕੇ ਇਹਨਾਂ ਨੂੰ ਬਰਾਬਰ ਕਿਉਂ ਕਰ ਦਿੱਤਾ। ਗੱਲ ਤਾਂ ਇੱਥੇ ਆ ਗਈ ਕਿਉਂਕਿ ਬਰਾਬਰਤਾ ਤੋਂ ਹੀ ਜਿਹੜੇ ਹੈਗੇ ਜਿਹੜਾ ਸਮਾਜ ਜਿਹੜਾ ਸਿਰਜਿਆ ਜਾਂਦਾ ਜਿਹੜਾ ਚੰਗਾ ਨਰੋਆ ਸਮਾਜ ਹੈ ਜਿੱਥੇ ਹੁਣ ਅਸੀਂ ਬੈਠੇ ਹਾਂ ਇੱਥੇ ਸਾਰਿਆਂ ਨੂੰ ਹੁਣ ਬਰਾਬਰ ਅਧਿਕਾਰ ਹੈਗੇ ਆ। ਕੋਈ ਗੋਰਾ ਕੋਈ ਕਿਤੇ ਵੀ ਜਾ ਕੇ ਅਸੀਂ ਕੋਈ ਵੀ ਚੀਜ਼ ਕਰੀਏ ਜੇ ਅਸੀਂ ਕਿਤੇ ਪਹਿਲਾਂ ਪਹੁੰਚ ਗਏ ਤਾਂ ਭਾਵੇਂ ਇੱਥੋਂ ਦੇ ਦੇਸ਼ ਦੇ 50 ਸਾਲ ਤੋਂ ਕੋਈ ਵਸਨੀਕ ਆ ਉਹ ਸਾਡੀ ਉਡੀਕ ਕਰਦੇ ਆ ਕਿ ਇਹ ਹਟਣਗੇ ਅਸੀਂ ਗੇਮ ਖੇਡਣ ਜਾਂਦੇ ਹਾਂ ਇੱਥੇ ਸੀਗੇ ਇੱਥੋਂ ਹੀ ਗੱਲ ਦਾ ਪਤਾ ਲੱਗਦਾ ਛੋਟੀ ਜਿਹੀ ਉਦਾਹਰਨ ਹੈ ਅਤੇ ਉਹ ਜਿਹੜੇ ਗੋਰੇ ਲੋਕ ਜਿਹੜੇ ਪੁਰਾਣੇ ਲੋਕ ਆ ਉਹ ਬੈਠ ਜਾਂਦੇ ਸੀਗੇ ਵੀ ਤੁਸੀਂ ਸਾਨੂੰ ਸਿਖਾਓ ਆ ਜਾਓ ਤੁਸੀਂ ਵੀ ਅੰਦਰ ਆ ਜਾਓ ਉਹ ਕਹਿੰਦੇ ਨਹੀਂ ਇਸ ਟਾਈਮ ਤੁਹਾਡਾ ਰਾਈਟ ਤੁਸੀਂ ਵੀ ਸਾਡੇ ਬਰਾਬਰ ਹੈ ਤੁਹਾਡਾ ਪੂਰਾ ਅਸੀਂ ਇਸ ਕਰਕੇ ਮਾਣ ਕਰਦੇ ਹਾਂ ਅਤੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਉੱਥੇ ਕੀ ਸੀਗਾ ਉੱਥੇ ਜਿਹੜੇ ਦੇਸ਼ ਤੋਂ ਅਸੀਂ ਉੱਠ ਕੇ ਉੱਥੇ ਜਿਹੜਾ ਤਕੜਾ ਬੰਦਾ ਉਹ ਮਾੜੇ ਬੰਦੇ ਨੂੰ ਲਾਗੇ ਨਹੀਂ ਲੱਗਣ ਦਿੰਦਾ ਉਹ ਭਾਵੇਂ ਅੰਦਰ ਕੁਛ ਵੀ ਨਾ ਖੇਡਦਾ ਹੋਵੇ ਜਾਂ ਕੁਛ ਵੀ ਨਾ ਕਰਦਾ ਹੋਵੇ ਮਗਰ ਉਹਨੂੰ ਲਾਗੇ ਨਹੀਂ ਲੱਗਣ ਦੇਣਾ। ਮਗਰ ਇੱਥੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੋ ਕਹਿੰਦੇ ਵੀ ਤੁਹਾਡੇ ਜਿਸ ਤਰ੍ਹਾਂ ਸਾਡੇ ਹੱਕ ਸੁਰੱਖਿਅਤ ਹਨ ਉੱਦਾਂ ਅਸੀਂ ਤੁਹਾਡੇ ਹੱਕ ਵੀ ਪੂਰੇ ਸੁਰੱਖਿਅਤ ਰੱਖਣਾ ਚਾਹੁੰਦੇ ਹਾਂ ਅਤੇ ਇਹੀ ਚੀਜ਼ ਜਿਹੜੀ ਇਹ ਧਰਮ ਅਸਲ ਵਿੱਚ ਇਹੀ ਚੀਜ਼ਾਂ ਸਿਖਾਉਂਦਾ। ਧਰਮ ਕਿਤੇ ਕੱਪੜਿਆਂ ਦਾ ਨਾਂ ਜਾਂ ਵੇਸ਼ ਦਾ ਨਾਮ ਨਹੀਂ ਹੈ। ਜਿਹੜੀ ਚੀਜ਼ ਅੱਜ ਤੱਕ ਪ੍ਰਚਾਰੀ ਗਈ ਕਿ ਜਿਸ ਤਰ੍ਹਾਂ ਗਲ ਦੇ ਵਿੱਚ ਮਾਲਾ ਪਾ ਲਈ ਅਤੇ ਤਿਲਕ ਲਾ ਲਏ ਤਾਂ ਸਭ ਕੁਛ ਕਰ ਲਿਆ ਜਾਂ ਦੂਸਰੀ ਜਗ੍ਹਾ ਦੇ ਉੱਤੇ ਜਿੱਦਾਂ ਬਾਬਾ ਫਰੀਦ ਜੀ ਨੇ ਕਿਹਾ ਕੰਨ ਮਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ ਵੀ ਸਾਰੇ ਦਾ ਸਾਰਾ ਸਮਾਨ ਤਿਆਰ ਕਰ ਲਿਆ ਨਮਾਜ਼ ਪੜ੍ਹਨ ਵਾਲਾ ਜਾਂ ਤੇ ਮਗਰ ਉਹਦੇ ਉੱਤੇ ਚੱਲੇ ਨਾ ਤੇ ਮਨ ਦੇ ਜਿਹੜੀ ਹਕੂਕ ਦੀ ਰੱਖਿਆ ਇਨਸਾਨੀ ਹਕੂਕ ਦੀ ਰੱਖਿਆ ਨਹੀਂ ਕੀਤੀ ਮਾਨਵਤਾ ਦੀ ਰੱਖਿਆ ਨਹੀਂ ਕੀਤੀ ਤਾਂ ਫਿਰ ਉੱਥੇ ਉਹ ਚੀਜ਼ ਪ੍ਰਾਪਤ ਹੋ ਹੀ ਨਹੀਂ ਸਕਦੀ ਕਿਉਂਕਿ ਸਭ ਤੋਂ ਜਿਹੜਾ ਧਰਮ ਜਿਹੜਾ ਸ੍ਰੇਸ਼ਟ ਧਰਮ ਹੈ ਉਹ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਅਤੇ ਉਹਦਾ ਹੱਕ ਸਾਰਿਆਂ ਨੂੰ ਮਿਲਣਾ ਚਾਹੀਦਾ। ਇਹ ਨਹੀਂ ਕਿ ਅਸੀਂ ਪੜ੍ਹਦੇ ਤਾਂ ਹੱਕ ਸਾਡੇ ਤੱਕ ਰਵੇ ਸਾਰਿਆਂ ਤੱਕ ਇਹ ਸਿੱਖਿਆਵਾਂ ਜਾਣੀਆਂ ਚਾਹੀਦੀਆਂ ਅਤੇ ਇਹਦੇ ਵਾਸਤੇ ਗੁਰੂ ਮਹਾਰਾਜ ਨੇ ਅਤੇ ਉਹਨਾਂ ਦੇ ਸਿੱਖਿਆ ਨੇ ਅੱਜ ਸਿੱਖਾਂ ਨੇ ਅੱਜ ਤੱਕ ਸੰਘਰਸ਼ ਕੀਤਾ ਅਤੇ ਅਸੀਂ ਸੰਘਰਸ਼ ਸਾਡਾ ਨਿਰੰਤਰ ਜਾਰੀ ਹੈ। ਜਦੋਂ ਤੱਕ ਬਰਾਬਰਤਾ ਦੇ ਵਾਸਤੇ ਸਮਾਨ ਜੋ ਸੰਸਾਰ ਦੇ ਵਿੱਚ ਜੋ ਸਮਾਨਤਾ ਸਾਨੂੰ ਚਾਹੀਦੀ ਸਮਾਨਤਾ ਬਰਾਬਰਤਾ ਵਧੀਆ ਸੋਸ਼ਲ ਲਾਈਫ ਉਹਦੇ ਵਾਸਤੇ ਸਿੱਖ ਜਿਹੜੇ ਹਮੇਸ਼ਾ ਹੈ ਇਹਨਾਂ ਵਿੱਚ ਜਾਗਰੂਕਤਾ ਹੋਣੀ ਚਾਹੀਦੀ ਉਹਦੇ ਵਾਸਤੇ ਅੱਜ ਤੱਕ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ ਜੀ। ਧੰਨਵਾਦ। Thank you, Ji. Thank you very much. Very nicely explained. Now I'm going to go to Dr. Kulwinder Singh Khalsa. Dr. Sahib, you have heard all these thoughts. You have to share yourself. You have heard Amrit Shikaya Maharaj. Oh, Jira Guru Nanak Sahib has said, if you want to play Prem Khilan, Chao Sir Tar Tali Gali Mari Pao, Marik Pair Tri. Mute yourself if someone is talking in the background. ਉਹ ਹੁਣ ਜਿਹੜਾ ਉਹਦਾ ਇੰਸਟੀਟਿਊਸ਼ਨਲ ਰੂਪ ਹੈ ਉਹ ਖਾਲਸਾ ਰੂਪ ਦੇ ਵਿੱਚ ਦਿੱਤਾ ਉਹਨਾਂ ਨੇ ਜੀ ਤੇ ਉਹ ਜਿਹੜੀਆਂ ਜਦੋਂ ਜਾਗ ਕਰਵਾਉਣੀਆਂ ਤਾਂ ਉਸ ਤੋਂ ਪਹਿਲਾਂ ਵੀ ਸੀਗੀਆਂ ਭੰਗਾਣੀ ਦੇ ਜੋ ਤਿੰਨ ਦੌਣ ਦੇ ਜੋ ਜਿਹੜੇ ਲੜੇ ਨੇ ਉਹ ਖਾਲਸਾ ਸਾਜਣ ਤੋਂ ਪਹਿਲਾਂ ਦੀਆਂ ਗੱਲਾਂ ਹਾਂ ਪਰ ਫਿਰ ਵੀ ਉਹਨਾਂ ਦੇ ਜਿੱਤ ਪ੍ਰਾਪਤ ਹੋਣ ਦੇ ਬਾਅਦ ਵੀ ਉਹਨਾਂ ਨੇ ਕਿਉਂਕਿ ਦੇ ਵਾਂਟਡ ਅ ਪਰਮਾਨੈਂਟ ਮਸ਼ੀਨਰੀ ਟੂ ਪ੍ਰੋਟੈਕਟ ਦਾ ਹਿਊਮਨ ਰਾਈਟਸ ਦੈਟਸ ਵਾਈ ਹੀ ਥਾਟ ਅਬਾਊਟ ਕ੍ਰੀਏਟਿੰਗ ਦਾ ਖਾਲਸਾ ਜਿਹਨੂੰ ਫਿਰ ਉਹਨਾਂ ਨੇ ਕਿਹਾ ਖਾਲਸਾ ਅਕਾਲ ਪੁਰਖ ਪਰਮਾਤਮਾ ਦੀ ਆਵਾਜ਼ ਹੈ ਜੀ ਤੇ ਅਕਾਲ ਸੈਨਾ ਕਿਹਾ ਉਹਨੂੰ ਵਿੱਚ ਇਹਦੇ ਬਾਰੇ ਆਪਣੇ ਵਿਚਾਰ ਸ਼ੇਅਰ ਕਰੋ। ਹਾਂਜੀ ਸਰ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਇਹ ਜਦੋਂ ਅਸੀਂ ਇਸ ਚੀਜ਼ ਨੂੰ ਲੈਂਦੇ ਹਾਂ ਅੰਮ੍ਰਿਤ ਸੰਚਾਰ ਦਾ ਤੇ ਖਾਲਸਾ ਦਾ ਇਹਦੇ ਵਿੱਚ ਬੜਾ ਵੱਡਾ ਵਿਸ਼ਾ ਮੈਂ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਜਿੱਦਾਂ ਹਿਊਮਨ ਰਾਈਟਸ ਦੀ ਗੱਲ ਹੋ ਰਹੀ ਹੈ ਤੇ ਹਿਊਮੈਨਿਟੀ ਵਿੱਚ ਅੱਧੀ ਜਿਹੜੀ ਗਿਣਤੀ ਹੈ ਉਹ ਔਰਤਾਂ ਦੀ ਹੈ। ਮੈਂ ਪਹਿਲਾਂ ਸਭ ਤੋਂ ਪਹਿਲਾਂ ਉਹ ਚੀਜ਼ ਨੂੰ ਟੱਚ ਕਰਨਾ ਚਾਹੁੰਦਾ ਅੰਮ੍ਰਿਤਪਾਨ ਦੇ ਵਿੱਚ ਉਹਨੂੰ ਸ਼ੁਰੂ ਤੋਂ ਲਾ ਕਿ ਧਰਮ ਨੇ ਔਰਤ ਦੇ ਰਾਈਟਾਂ ਵਾਸਤੇ ਕਿੱਦਾਂ ਫਾਈਟ ਕੀਤੀ ਸਿੱਖ ਧਰਮ ਵਿੱਚ। ਸਭ ਤੋਂ ਪਹਿਲਾਂ ਤੇ ਮੈਂ ਇਹ ਐਡਮਿਟ ਕਰਨਾ ਚਾਹਾਂਗਾ ਜੋ ਮੇਰੀ ਫੀਲਿੰਗ ਹੈ ਕਿ ਕਿਸੇ ਵੀ ਧਰਮ ਨੇ ਇਨ ਓਰਿਜਿਨਲ ਔਰਤਾਂ ਦੇ ਨਾਲ ਧੱਕਾ ਨਹੀਂ ਕੀਤਾ ਪਰ ਜਿਸ ਤਰ੍ਹਾਂ ਅੱਜ ਹੋ ਰਿਹਾ ਹੈ ਸਮੇਂ ਦੀਆਂ ਹਕੂਮਤਾਂ ਤੇ ਜਿਹੜੀ ਮੈਨ ਡੋਮੀਨੈਂਸ ਸੀ ਉਹ ਧਰਮ ਦੇ ਵਿੱਚ ਬਦੋ ਬਦੀ ਖਲਵਾੜ ਪਾ ਦਿੰਦੀ ਸੀ ਕਿ ਉਹਦੇ ਵਿੱਚ ਮੈਨ ਡੋਮੀਨੈਂਸ ਨੇ ਹਮੇਸ਼ਾ ਹੀ ਔਰਤ ਨੂੰ ਪਿੱਛੇ ਧਰਮ ਨੇ ਹੋ ਸਕਦਾ ਨਾ ਕੀਤਾ ਹੋਵੇ ਇਹ ਇਹ ਚੀਜ਼ ਲੇਕਿਨ ਮਨੁੱਖ ਜਿਹੜਾ ਸੀ ਮੈਨ ਸੀ ਇਹਨੇ ਔਰਤ ਨੂੰ ਰਾਈਟ ਦਿੱਤੇ ਸੋ ਜਿਸ ਜਿਸ ਵੇਲੇ ਕੋਈ ਆਏ ਨਾ ਪੀਰ ਪੈਗੰਬਰ ਉਹਨਾਂ ਨੇ ਔਰਤ ਦੇ ਰਾਈਟ ਦੀ ਗੱਲ ਕੀਤੀ ਹੁਣ ਆਪਾਂ ਆ ਜਾਈਏ ਸਿੱਖੀ ਵਿੱਚ ਜੋ ਪਹਿਲਾਂ ਪ੍ਰੈਵਲੈਂਸ ਸਿੱਖੀ ਵਿੱਚ ਕੀ ਹੋਇਆ ਸਭ ਤੋਂ ਪਹਿਲਾਂ ਦੇਖੋ
जन्म दे विच की हुंदा है कि सिख धर्म दे विच अमृत संसार दे विच जो रहत मर्यादा है उहदे विच दस्या जांदा है कि कुड़ी मार दे नाल संबंध नहीं रखना सी। गुरु साहिबां ने औरत दे राइट नूं प्रिजर्व करन वास्ते कानून बनाता कि जेकर कोई इंसान पैदा हुंदे अपनी कुड़ी नूं मारदा ना फीमेल फेटिसाइड करदा है ते सिख ने उहदे नाल संबंध ही नहीं रखना नाता ही तोड़ देना। सो कहन दा मकसद सी कि पहली गल ते धी ते पुत्र ब्रदर क्योंकि उस तो पहला की सी कि राजे महाराजे जिहड़े वड्डे लोक सन उह कुड़ी नूं पैदा हुंदे ही मार दिंदे सन कि कुड़ी नाल साडा रिश्ता नहीं बनना। सो पहला जिहड़ा सिख धर्म दे विच औरत वास्ते है। उस तो बाद जो आम असीं देखदे हां कि लड़कियां ਉਹ ਵਿਆਹ ਤੋਂ ਪਹਿਲਾਂ ਕਈ ਤਰ੍ਹਾਂ ਦੇ ਵਰਤ ਰੱਖਦੀਆਂ ਕਿ ਮੇਰੀ ਜਿਹੜੀ ਵਿਆਹ ਦਾ ਲਾਈਫ ਤੇ ਬਾਕੀ ਚੀਜ਼ਾਂ ਤੇ ਮੇਰੇ ਸੂਰਤ ਹੋ ਗਈ ਕਿਉਂਕਿ ਔਰਤ ਨੂੰ ਪੜ੍ਹਾਈ ਤੇ ਜਾਂ ਸਕੂਲ ਤੇ ਪੜ੍ਹਾਇਆ ਨਹੀਂ ਸੀ ਜਾਂਦਾ ਤੇ ਫਿਰ ਉਹ ਵਿਚਾਰੀ ਨੇ ਘਰ ਬਹਿ ਕੇ ਹੀ ਆਪਣੀ ਵੈਲਵਿਸ਼ਿੰਗ ਵਾਸਤੇ ਦਾਸਾਂ ਕਰਦੀ ਹੈ। ਉਹਦੇ ਵਾਸਤੇ ਵੀ ਸਿੱਖ ਧਰਮ ਕੀ ਦੱਸਦਾ ਹੈ? ਸਿੱਖ ਧਰਮ ਦੱਸਦਾ ਹੈ ਕਿ ਜਿਹੜੀ ਲੜਕੀ ਵਰਤ ਰੱਖਦੀ ਹੈ ਔਰਤ ਵਰਤ ਰੱਖਦੀ ਹੈ ਤੇ ਵਰਤ ਯੂਜ਼ਲੈਸ ਹੈ ਜਦ ਤੱਕ ਵਰਤ ਦੇ ਨਾਲ ਪਰਮਾਤਮਾ ਦਾ ਨਾਮ ਨਹੀਂ ਜੁੜਿਆ। ਔਰਤ ਨੂੰ ਮੰਦਰਾਂ ਤੋਂ ਜਾਣ ਤੋਂ ਰੋਕ ਦਿੱਤਾ ਗਿਆ। ਜੇ ਉਹ ਆਪਣੇ ਮੈਸਟਰਲ ਪੀਰੀਅਡ 'ਚ ਹੈ ਤੇ ਉਹ ਮੰਦਰ ਨਹੀਂ ਜਾ ਸਕਦੀ। ਵੈਸੇ ਵੀ ਬੜੀਆਂ ਮਸੀਤਾਂ ਮੰਦਰ ਸਨ ਜਿੱਥੇ ਉਹ ਨਹੀਂ ਸੀ ਜਾ ਸਕਦੀ, ਲੇਕਿਨ ਉਹ ਘਰ ਵਰਤ ਰੱਖਦੀ ਸੀ ਤੇ ਉਸ ਚੀਜ਼ ਨੂੰ ਖੰਡਨ ਕਰਨ ਵਾਸਤੇ ਗੁਰਬਾਣੀ 'ਚ ਲਿਖਿਆ ਗਿਆ ਕਬੀਰ ਹਰ ਕਾ ਸਿਮਰਨ ਛੱਡ ਕੇ ਹੋਈ ਰੱਖੇ ਨਾਲ। ਕਹਿੰਦੇ ਨਾਮ ਦੇ ਤੁਸੀਂ ਉਹਨੂੰ ਜਬਰ ਨਹੀਂ ਦਿੰਦੇ, ਮੰਦਰ ਗੁਰਦੁਆਰੇ ਮੱਥਾ ਟੇਕ ਨਹੀਂ ਦਿੰਦੇ ਤੇ ਉਹਨੂੰ ਭੁੱਖੀ ਮਾਰਦੇ ਪਏ ਹੋ, ਭੁੱਖੀ ਰੱਖਦੇ ਪਏ ਹੋ। ਤੇ ਉਹ ਸਿੱਧਾ ਲਿਖਦਾ ਕਿ ਗਦਈ ਹੋਏ ਕਿ ਔਤਰੇ ਭਾਰ ਸਹੇ ਮਨ ਚਾਰ, ਕਿ ਇਹਦੇ ਚ ਉਹਦਾ ਭਲਾ ਨਹੀਂ ਹੋਣਾ, ਇਹ ਔਰਤ ਨੂੰ ਮਿਸਟੇਕ ਕੀਤਾ। ਉਸ ਤੋਂ ਬਾਅਦ ਆ ਗਈ ਵਿਆਹ ਦੀ ਗੱਲ। ਮੈਰਿਜ ਦੇ ਟਾਈਮ ਤੇ ਡੌਰੀ ਦੀ ਰੀਤ ਬੜੀ ਮਾੜੀ ਸੀ। ਜਿਹੜੀ ਡੌਰੀ ਸੀ ਇਹਦੇ ਅਗੇਂਸਟ ਗੁਰਬਾਣੀ ਸ਼ਬਦ ਨੇ, ਉਹ ਸ਼ਬਦ ਹੈਗਾ ਕਿ ਔਰਤ ਨੂੰ ਪਿਤਾ ਨੇ ਅਗਰ ਆਪਣੀ ਧੀ ਨੂੰ ਕੋਈ ਡੋਰੀ ਦੇਣੀ ਤੇ ਡੋਰੀ ਕੀ ਦੇਣੀ। ਉਹ ਸ਼ਬਦ ਹੈਗਾ ਹਰ ਪ੍ਰਭ ਮੇਰੇ ਬਾਬਲਾ ਹਰ ਦੇਵ ਮੈਂ ਦਾਜ। ਜੇਕਰ ਦਾਜ ਦੇਣਾ ਹੀ ਹੈ ਤੇ ਸਿੱਖ ਨੇ ਆਪਣੇ ਧੀ ਨੂੰ ਦਾਜ ਕੀ ਦੇਣਾ? ਹਰ ਕੱਪੜੋ ਹਰ ਸੋਭਾ ਦੇਵੋ ਜਿਤ ਸਬਰ ਹੈ ਮੇਰਾ ਕਾਜ। ਵੀ ਜੇ ਮੇਰੇ ਕੋਲ ਚੰਗੇ ਗੁਣ ਹੋਣਗੇ, ਰੱਬ ਦਾ ਨਾਮ ਹੋਏਗਾ ਤੇ ਮੈਂ ਅੱਗੇ ਸੋਹਰੇ ਘਰ ਸੁੱਖ ਪਾ ਸਕਾਂਗੀ। ਪਰ ਦੂਜੇ ਪਾਸੇ ਜਿਹੜੀ ਅਸੀਂ ਆ ਪ੍ਰੋਪਰਟੀ ਤੇ ਫਾਈਨੈਂਸ਼ੀਅਲੀ ਉਹਨੂੰ ਸਪੋਰਟ ਕਰਦੇ ਆ, ਉਹਦੇ ਵਾਸਤੇ ਕੀ ਲਿਖਿਆ ਗਿਆ ਵੀ ਹੋਰ ਮਨਮੁਖ ਰਾਜ ਦਾਜ ਜੇ ਰੱਖ ਦਿਖਾਲੈ ਇਸ ਕੂੜ ਅਹੰਕਾਰ ਕੱਚ ਪੱਚ। ਕਹਿੰਦੇ ਬਾਕੀ ਜੇ ਕੋਈ ਮਾਇਆਧਾਰੀ ਉਹਦਾ ਪੌਦਾ ਦਾਜ ਦੇ ਕੇ ਉਹਨੂੰ ਐਕਸੀਬਿਟ ਕਰਦਾ ਤੇ ਇਹ ਕੇਵਲ ਤੇ ਕੇਵਲ ਝੂਠ ਤੇ ਹੰਕਾਰ ਦਾ ਪ੍ਰਗਟਾਵਾ ਹੈ ਤੇ ਕੱਚਾ ਪਾਜ ਹੈ। ਇਹਦਾ ਅਸਰ ਇਹਦੇ ਨਾਲ ਕੁੜੀ ਸੁੱਖ ਨਹੀਂ ਪਾ ਸਕਦੀ। Thank you, Hanji. We will discuss this issue some other time in detail manner. Nice. But we are concerned over here. They just said a shahidiyan that the talak hai. That is the issue at this time of focus. Hanji. Udhe baut kuch jaan. Hanji, sir. Hanji, sir. Shidiyan bare sare rai dekho. Kiye Sikh dharm ne manukhi rights de shidiyan bare. ਇਹ ਜਿਹੜੀ ਹਕੂਮਤ ਨਾਲ ਟਕਰਾਵ ਸ਼ੁਰੂ ਤੋਂ ਹੀ ਸ਼ੁਰੂ ਹੋ ਗਿਆ ਕਿਉਂਕਿ ਪਾਪ ਕੀ ਜੰਜ ਲੈ ਕਾਬਲ ਹੋ ਤਾਇਆ ਜੋਰੀ ਹੋ ਗਿਆ ਨਾ ਪਹਿਲਾਂ। ਗੁਰੂ ਨਾਨਕ ਸਾਹਿਬ ਨੇ ਜਦੋਂ ਦੇਖਿਆ ਕਿ ਬਾਬਰ ਆ ਕੇ ਧੱਕਾ ਕਰਦਾ ਪਿਆ ਤੇ ਗੁਰੂ ਨਾਨਕ ਸਾਹਿਬ ਨੇ ਉਹਦੇ ਖਿਲਾਫ ਆਵਾਜ਼ ਉਠਾਈ, ਜੇਲ ਤੱਕ ਗਏ। ਉਹ ਵੱਖਰੀ ਗੱਲ ਹੈ ਜਦੋਂ ਬਾਬਰ ਨੇ ਦੇਖਿਆ ਕਿ ਇਹ ਰੱਬ ਦਾ ਰੂਪ ਨੇ ਤੇ ਬਾਬਰ ਨੇ ਸਿਰ ਚੁਕਾ। ਉਸ ਤੋਂ ਬਾਅਦ ਪੰਚਮ ਪਾਤਸ਼ਾਹ, ਪੰਚਮ ਪਾਤਸ਼ਾਹ ਦੇ ਕੇਸ ਦੇ ਵਿੱਚ ਹੀ ਪੰਚਮ ਪਾਤਸ਼ਾਹ ਨੇ ਸਿੱਖ ਸੰਗਤ, ਕਿਉਂਕਿ ਪੰਚਮ ਪਾਤਸ਼ਾਹ ਦੇ ਵੇਲੇ ਕੀ ਮਸਲਾ ਹੈਗਾ ਸੀ ਮੇਨ, ਕਿ ਇੱਕ ਪਾਸੇ ਜਿਹੜਾ ਚੰਦੂ ਸੀ, ਚੰਦੂ ਬੜਾ ਵੱਡਾ ਅਹਿਲਕਾਰ ਸੀ ਹਕੂਮਤ ਦੇ ਵਿੱਚ, ਤੇ ਚੰਦੂ ਨੇ ਸੋਚਿਆ ਕਿ ਇਹ ਸੰਤ ਬਾਬੇ ਨੇ ਇਹਨਾਂ ਨੂੰ ਲੈ ਕੇ ਸਮਝਦਾ ਵਾ, ਜੋ ਵੀ ਵੱਡੀ ਸਟਰੀਮ ਹੈ ਸਾਰੀ ਚ ਨਹੀਂ ਜਾਵਾਂਗਾ। ਤੇ ਚੰਦੂ ਨੇ ਸਿੱਖ ਸੰਗਤ ਨੇ ਕਹਿਤਾ ਕਿ ਧਰਮ ਸੁਪਰੀਮ ਹੈ, ਅਸੀਂ ਚੰਦੂ ਦੇ ਆਫਰ ਨੂੰ ਟੁਕਰਾ ਦੇਣਾ ਜੋ ਮੈਰਿਜ ਦਾ ਆਫਰ ਸੀ। ਉਸ ਕਰਕੇ ਪਾਤਸ਼ਾਹ ਦੀ ਸ਼ਹੀਦੀ ਹੋਈ। ਨੌ ਛੇਵੇਂ ਪਾਤਸ਼ਾਹ ਨੇ ਹਿਊਮਨ ਰਾਈਟਸ ਲਈ ਜੰਗਾਂ ਲੜੀਆਂ, ਅਣਖ ਵਾਸਤੇ, ਸੈਲਫ ਪ੍ਰਾਈਡ ਵਾਸਤੇ। ਨੌਵੇਂ ਪਾਤਸ਼ਾਹ ਨੇ ਫਿਰ ਜੋ ਹੈ ਆਪਣਾ ਬਲੀਦਾਨ ਦਿੱਤਾ। ਤੇ
ਮੇਰਾ ਖਿਆਲ ਮੇਰਾ ਹੁਣ ਟਾਈਮ ਜ਼ਿਆਦਾ ਹੋ ਗਿਆ ਜੀ ਕੋਈ ਨੈਕਸਟ ਟਾਈਮ ਮੈਂ ਫਿਰ ਉਹ ਐਸ ਸੀ ਨੂੰ ਤੇ ਡੀਟੇਲ ਚ ਜਾਵਾਂਗਾ ਥੈਂਕ ਯੂ ਥੈਂਕ ਯੂ ਤੇ ਬਾਕੀ ਦੇਖੇ ਨਾ ਹਾਂ ਜੀ ਮੈਂ ਸਰ ਨੈਕਸਟ ਟਾਈਮ ਐਸ ਸੀ ਕਰ ਲਵਾਂਗਾ ਥੈਂਕ ਯੂ ਜੀ ਨਾ ਬੈਂਕ ਕੋ ਸਰ ਆਪਣੇ ਸਰ ਮਿਹਰਬਾਨ ਸਿੰਘ ਜੀ ਤੁਸੀਂ ਅਨਮਿਊਟ ਕਰੋ ਆਪਣੇ ਆਪ ਨੂੰ ਸਰ ਮਿਹਰਬਾਨ ਸਿੰਘ ਆਪਣੇ ਆਪ ਨੂੰ ਅਨਮਿਊਟ ਕਰੋ ਕੁਰਬਾਨੀਆਂ ਦਿੱਤੀਆਂ ਮਹਾਰਾਜ ਨੇ ਉਹਨਾਂ ਬਾਬਤ ਕੋਈ ਤੁਹਾਡੇ ਵਿਚਾਰ ਸ਼ੇਅਰ ਕਰੋ ਹਾਂਜੀ ਬਹੁਤ ਸੋਹਣਾ ਪਹਿਲੇ ਵਿਚਾਰ ਚੱਲ ਰਹੀ ਹੈ ਜੀ ਇਤਿਹਾਸ ਚੋਂ ਵੀ ਪੱਖ ਲਏ ਨੇ ਸਿਧਾਂਤਕ ਤੌਰ ਤੇ ਵੀ ਗੱਲਾਂ ਜਿਹੜੀਆਂ ਨੇ ਇਹ ਵਿਚਾਰ ਹੋ ਚੁੱਕੇ ਨੇ ਗੁਰਬਾਣੀ ਦੇ ਸਾਡੇ ਕੋਲ ਜਿਹੜੀ ਹੈਗੀ ਹੈ ਸਿੱਖਿਆ ਕੀ ਹੈਗੀ ਹੈ ਮੈਂ ਸੰਖੇਪ ਵਿੱਚ ਇੱਕ ਦੋ ਮੇਰੇ ਮਨ ਦੇ ਵਿੱਚ ਇਸ ਵੇਲੇ ਜੋ ਵਿਚਾਰ ਆ ਰਹੀ ਹੈ ਉਹ ਇਹ ਹੈ ਕਿ ਹਿਊਮਨ ਰਾਈਟਸ ਦੀ ਗੱਲ ਜਿਹੜੀ ਹੈਗੀ ਹੈ ਅਜੋਕੇ ਸਮੇਂ 'ਚ ਵੀ ਹੋ ਰਹੀ ਹੈ ਤੇ ਜਦੋਂ ਆਪਾਂ ਸਾਮਰਾਜਵਾਦ ਦੇ ਖਿਲਾਫ ਗੱਲ ਹੁੰਦੀ ਹੈ ਕਿ ਸਾਰੇ ਜਿਹੜੇ ਹੈਗੇ ਸਾਡੇ ਰਿਸੋਰਸਿਸ ਜਿਹੜੇ ਨੇ ਇਹ ਮਨੁੱਖ ਦੇ ਸਾਂਝੇ ਨੇ ਵੰਡੇ ਜਾਣੇ ਚਾਹੀਦੇ ਨੇ ਤੇ ਇਹਦੇ ਵਿੱਚ ਆਪਾਂ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਸਾਡੇ ਜਿਹੜੀ ਇਹ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਜਿਹੜੀ ਸਿੱਖਿਆ ਦਿੱਤੀ ਹੈ ਜਾਂ ਜੋ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ ਉਹਦੇ ਵਿੱਚ ਕੋਈ ਧੱਕਾ ਨਹੀਂ ਕੀਤਾ ਸਾਡੇ ਨਾਲ ਸਾਨੂੰ ਮਤਲਬ ਜਿਹੜੀ ਹੈ ਉਹਨਾਂ ਨੇ ਸਿੱਖ ਦੀ ਜਿਹੜੀ ਸੋਚ ਹੀ ਇਹੋ ਜਿਹੀ ਬਣਾਈ ਹੈ ਕਿ ਉਹ ਉਹਨੇ ਵੰਡ ਕੇ ਹੀ ਛਕਣਾ ਕਿ ਉਹ ਜਿਵੇਂ ਸਾਡੇ ਕੋਲ ਕੁਛ ਇਹੋ ਜਿਹੇ ਮੁਲਕ ਨੇ ਜਿਵੇਂ ਸਾਡੇ ਜਿੱਥੇ ਕਮਿਊਨਿਜ਼ਮ ਹੈਗਾ ਉੱਥੇ ਤੇ ਕਹੋਗੇ ਤੁਸੀਂ ਕਿ ਉਹਨਾਂ ਨੇ ਬਾਈ ਫੋਰਸ ਜਿਹੜੇ ਰਿਸੋਰਸਿਸ ਜਿਹੜੇ ਨੇ ਉਹ ਵੰਡਣ ਦੀ ਕੋਸ਼ਿਸ਼ ਕੀਤੀ ਹੈ ਤੇ ਲੇਕਿਨ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ ਉਹਦੇ ਵਿੱਚ ਇਹ ਹੈ ਕਿ ਸਿੱਖ ਨੇ ਜਿਹੜਾ ਉਹਨੂੰ ਕੋਈ ਧੱਕਾ ਨਹੀਂ ਹੈਗਾ ਲੇਕਿਨ ਉਹਦੇ ਕੋਲ ਜੋ ਕੁਛ ਨਹੀਂ ਹੈਗਾ ਉਹਦਾ ਉਪਦੇਸ਼ ਹੀ ਇਹੀ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਾਡੀ ਜਿਹੜੀ ਹੈਗੀ ਹੈ ਧਰਮ ਦੀ ਬੁਨਿਆਦ ਹੈ ਉਹ ਉਹੀ ਪਰਉਪਕਾਰ ਤੇ ਹੈਗੀ ਹੈ ਕਿ ਸਿੱਖ ਨੇ ਸੈਲਫਿਸ਼ ਨਹੀਂ ਬਣਨਾ ਖੁਦਗਰਜ਼ ਨਹੀਂ ਬਣਨਾ ਉਸਨੇ ਜਿਹੜਾ ਪਰਉਪਕਾਰੀ ਜੀਵਨ ਜੀਣਾ ਹੈ ਨਾ ਤੇ ਉਹ ਇਹ ਇੱਕ ਪੱਖ ਹੋ ਗਿਆ ਜੀ ਫਿਰ ਦੂਸਰੀ ਗੱਲ ਜਿਹੜੀ ਇਹ ਹੈਗੀ ਹੈ ਕਿ ਉਹ ਉਹਦੇ ਵਾਸਤੇ ਉਹਨਾਂ ਨੇ ਜਿਹੜਾ ਸਾਨੂੰ ਨਾਮ ਬਾਣੀ ਦਾ ਉਪਦੇਸ਼ ਦਿੱਤਾ ਨਾਮ ਬਾਣੀ ਨਾਲ ਜੋੜਿਆ ਹੈ ਤੇ ਮੈਂ ਤੇ ਸਮਝਦਾ ਕਿ ਉਹਦੇ ਵਿੱਚੋਂ ਹੀ ਸਾਰੀ ਜਿਹੜੀ ਇਹ ਸਾਡੀ ਜਿਹੜੀ ਹੈਗੀ ਹੈ ਇਹ ਉਹ ਸਾਡਾ ਜਿਹੜਾ ਬੇਸਿਕ ਸੋਰਸ ਹੈ ਸ਼ਬਦ ਗੁਰੂ ਹੈ ਹੁਣ ਦੇਖੋ ਸ਼ਬਦ ਗੁਰੂ ਜਿਹੜਾ ਹੈਗਾ ਉਹ ਵੀ ਸਭ ਦਾ ਸਾਂਝਾ ਹੈ ਹੁਣ ਦੇਖੋ ਸ਼ਬਦ ਗੁਰੂ ਆਪਣੇ ਇੱਥੇ ਡਾਕਟਰ ਸਾਹਿਬ ਨੇ ਇੱਕ ਮੇਰੇ ਸ਼ਹਿਰ ਦੇ ਵਿੱਚ ਇੱਥੇ ਉਹ ਇਸ ਗੱਲ ਤੇ ਬੜਾ ਫੋਕਸ ਕਰਦੇ ਹੁੰਦੇ ਨੇ ਕਿ ਦੇਖੋ ਇੰਟਰਨੈਟ ਦੇ ਉੱਤੇ ਸਾਰੀ ਗੁਰਬਾਣੀ ਹੈਗੀ ਹੈ ਤੇ ਉਹਦੀਆਂ ਟਰਾਂਸਲੇਸ਼ਨਸ ਵੀ ਹੈਗੀਆਂ ਨੇ ਕੋਈ ਵੀ ਮਨੁੱਖ ਕਿਸੇ ਵੀ ਜਗ੍ਹਾ ਦੇ ਉੱਤੇ ਹੈਗਾ ਵਾ ਉਹ ਗੁਰਬਾਣੀ ਨਾਲ ਜੋੜ ਸਕਦਾ ਉਸਨੂੰ ਪਤਾ ਚੱਲੇ ਸਹੀ ਕਿ ਇਸ ਤਰ੍ਹਾਂ ਗੁਰਬਾਣੀ ਹੈ ਸਾਡੇ ਕੋਲ ਪੜ੍ਹਨ ਲਈ ਸੋ ਇਹ ਕਿਸਮ ਦੀ ਵੀ ਸਾਡੀ ਜਿਹੜੀ ਹੈਗੀ ਹੈ ਹਰ ਇੱਕ ਮਨੁੱਖ ਨੂੰ ਅਧਿਕਾਰ ਦੇ ਦਿੰਦਾ ਹੈ ਕਿ ਕਿਤੇ ਵੀ ਬੈਠਾ ਉਹ ਕੋਈ ਵੀ ਗੁਰਬਾਣੀ ਜਿਹੜਾ ਉਹ ਪੜ੍ਹ ਸਕਦਾ ਸੁਣ ਸਕਦਾ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਮਨੁੱਖੀ ਅਧਿਕਾਰਾਂ ਵਿੱਚ ਤੇ ਇਹੀ ਚੀਜ਼ ਸਾਡੇ ਆ ਗਈ ਕਿ ਸਭ ਲਈ ਸਾਂਝਾ ਧਰਮ ਹੈ ਸੋ ਮੈਂ ਤੇ ਆਪ ਜੀ ਮਨ ਚ ਇਸ ਵੇਲੇ ਆਈ ਹਾਂ ਜੀ ਗੁਰੂ ਸਾਹਿਬ ਦਾ ਧਰਮ ਦਾ ਜਿਹੜਾ ਆਧਾਰ ਹੈਗਾ ਉਹ ਹੀ ਇਹੀ ਹੈਗਾ ਕਿ ਅਸੀਂ ਜਿਹੜਾ ਪਰਉਪਕਾਰੀ ਜੀਵਨ ਜੀਣਾ ਹੈ ਸਿੱਖ ਨੇ Thank you, ji. Thank you for sharing, Dr. Mehrban Singh. Now I'm going to go to our friend, Bajendra Singh. Ji. Bajendra ji, to see Kabir Panthi na toh talqat hai. Kabir ji da shabdan hai. Ke bhai, sa so pehchani hai, jo lara deen ka hai, purja purja kat mara hai, kabu na chadde khe. Is tarah karke shabdan hai, Guru Granth Sahib de vich. ਕਬੀਰ ਸਾਹਿਬ ਦਾ ਹੋਰ ਵੀ ਸ਼ਬਦ ਹੈ ਕਿ ਅੱਬਲ ਅੱਲਾ ਨੂਰ ਪਾਇਆ ਕੁਦਰਤ ਕੇ ਸਬੰਧੇ ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਬੰਦੇ ਇਹਨਾਂ ਨੂੰ ਦੇਖਦੇ ਹੋਏ ਉਹਨਾਂ ਦਾ ਜਿਹੜਾ ਹੈਗਾ ਮਨੁੱਖੀ ਅਧਿਕਾਰਾਂ ਦੇ ਲਈ ਜਦੋਂ ਜਦ ਉਹਦੇ ਬਾਬਾ ਸਾਡੇ ਨਾਲ ਕੁਛ ਸ਼ੇਅਰ ਕਰੋ ਆਪਣੇ ਵਿਊਜ਼ वो लड़ाई समता और असमता की है न्याय अन्याय की है। अब आजकल जैसे आपने कम्युनिज्म से तुलना करने की तो कम्युनिज्म सिर्फ ये कहता है बुनियादी बात कि रोटी कपड़ा मकान शिक्षा चिकित्सा ये बुनियादी जरूरतें हैं अगर इनका विकास नहीं हो सकता
पर्सनालिटी को डेवलप करना है तो उसको बुनियादी जरूरतें देनी होंगी, खाली सपने देखने से कुछ नहीं होगा। तो कार्ल मार्क्स का जो विचार है वो मॉडर्न विचार है, वो विज्ञान का जब बहुत बड़ी क्रांति हो चुकी थी, अर्थशास्त्र में पूंजीवाद काफी आगे बढ़ चुका था, तो वो लेटेस्ट एडिशन आप सिख धर्म का कहिए, उसको सत्य को एकदम अगर सब जाना होता तो इंटरनेट को उस जमाने में जान लिया होता। तो विज्ञान आगे बढ़ रहा है, खास बात यह है कि समता और मानव अधिकार, इसके लिए सिख धर्म एक क्रांतिकारी विचारधारा है। और सदगुरु कबीर हो या नानक हो या रैदास हो, जितने भी महान संत हैं वो सब मानव जाति के और मानव अधिकारों के रक्षक हैं, और हमको उसी रूप में हमें देखना चाहिए। खास बात यह है कि हमको हर तरह के अंधभक्ति, अंधविश्वास, यानी कि जो हम विवेक विचार को सामने नहीं लाते, उन चीजों से बचना चाहिए, तो मानव अधिकारों की रक्षा होगी। मैं बहुत बड़ा कृतज्ञ हूँ आपका, आपने इतना मुझे कहने का अवसर दिया, धन्यवाद। थैंक यू जी, थैंक यू। आई एम गोइंग टू गो बैक टू नाउ अपने डॉक्टर वासु। एनीथिंग फर्दर तुसी अपने शेयर करनी हो मनुखी अधिकारां रिगार्डिंग ते जेड़ा कुर्बानियां दा दौर ज्ञान का युग आ चुका है, कहते ने 21वीं सदी है, पर फिर भी मैं समझना कि भावें मनुख बड़ा विज्ञानिक तौर पर बड़ा सूझवान हो गया, पर ये मनुख दे विच जिहड़ा एनीमल है वो अजे भी उदा ही पावरफुल है। अज दे युग विच भी जिहड़े राजे ने वो तानाशाह ने, जिवें तुसीं हुणे वेखे है कि एक साल किसान रुलदे रहे ने सड़कां ते सर्दी विच, गर्मी विच, और उदे नाल ही उस वेले दिल्ली चो हाकम बैठे सन, हुण ओह हाकम सौ रहे ने इधर सड़कां ते सौ रहे ने, ओह हाकम हीट ला ली उन्होंने, इधर हीट है ही नहीं, इधर ठंडियां हवावां चल रही ने, की किसान मनुख नहीं सन। ये जिहड़ा चक्कर अजे भी इंसान दे अंदर जिहड़ा एनीमल है, शैतान है इंसान दे अंदर, हर एक दे विच है, पर कईयां ने शैतान नूं वस कर लिया। मैं समझना कि जितने किसान सन उन्होंने जदों घर बार छड़ दिता, एक साल लई सन्यासी त्यागी विरागी बन के दिल्ली दियां सड़कां ते बह गए, ते उन्हां विच इन्नी शक्ति पैदा होई कि वह किसान जिहड़े ने वह सारी वाहिगुरु की फौज बन गए, क्योंकि वाहिगुरु के मिलन का तरीका भी तो यही है ना, त्यागी बनो। तो उन्होंने शक्ति अगे जी संसारक शक्ति ना टिक सकी। ये पॉइंट जेड़ा तुहानू लभना पेगा कि क्यों किसान इन्ने शक्तिशाली हो गए, क्योंकि उन्होंने कुर्बानी की है, उन्होंने मुल दिता है अपनी शक्ति का, वह मुल यही है कि उन्होंने विकार छड़े ने, उन्होंने अपने एनीमल से अपने शैतान पक्ष से कब्जा किया है। सानू चाहिए कि असी अपने बहुता बोझ ना करिए कि असी बड़े डेमोक्रेटिक हो गए हैं। ये जिहड़े नारे ने ना डेमोक्रेटिक, सबका विकास, ये बड़े वधिया शब्द चुने गए ने, ये वधिया लगते ने, सबका साथ सबका विकास, पर ये सबका साथ देने लई कुर्बानी करनी पैंदी है, अपने अंदर एनीमल जिहड़ा है उन्हूं साधना पैंदा है, किसी नूं अधिकार देने लई अपने जो निज तो उपर होना पैंदा, अपनी खुदगर्जियां तो उपर जाना पैंदा। बहुत मुश्किल है, ऐसे करके गुरु साहब ने कहा सी, जे तो प्रेम खेलन का चाहो सिर तर तली गली मुरी आओ, जहां गुरु अमरदास साहब ने कहा सी, खन्यो तिखी वालो निकी एत मार्ग जाना, ए मनुखता दा मार्ग, ए हुमन हुक्कां जड़ा हिमन हक्कां दा मार्ग है, ए खंडे तो तिखा मार्ग है, एदे ते कुर्बानी करनी पैंदी है। जे गुलाब दा फुल खिड़ना है ते उसने कंडियां दे उत्ते खिड़ना है, ते कंडे जड़े ने ओ गुलाब दे फुल दा अंग ने। जे आजादी तां मिलनी है, जे मुसीबत जड़ी है, औकड़ां जड़ियां ने झलनियां पैंदियां ने, जदों सोने दा गहना बनदा है, तुसीं देखो सोने दा गहना बनदा ते कुठाली चो सोना निकलदा, ओदे विचों ओदा खोट खत्म हुंदा है। इस
तरह इंसान जेड़ा हर युग विच जब तक अपने खोट नू खत्म नहीं करता, जब तक अपने अंदरले एनिमल नू नहीं सादा, वो इंसान नहीं कुआ सकता। इंसान विचो लालच जाना पाएगा, इंसान विचो होमे नू कटना पाएगा, इंसान विचो बुराइयां नू जाना पाएगा, ता इंसान बनेगा। एक दो टंगा दे दो बावा वाला जे शरीर मिल जाए इंसान थोड़ी हुंदा है, वो तो ढांचा हुंदा। असी ढांचे हाँ, असी पिंजर हाँ, सानू दो टंगा दो बावा दा शरीर मिलिया है, पर मनुखता तो बड़ी पैदा करनी पैंदी है। सानू जन्म समय मनुखता नहीं मिलती, सानू जन्म समय दया नहीं मिलती, सानू जन्म समय कुर्बानी नहीं मिलती। ये तो बई तुहाडी इंस्ट्रक्शन जिहड़ी है गुरु ग्रंथ साहब की विद्या जां किसी भी धर्म की विद्या, उहदे चों तुहानू गुजरना पएगा, अपने एनीमल नू कंट्रोल करना पएगा। गुरु ग्रंथ साहब कितना वड्डा ग्रंथ है, वह क्यों वड्डा है? क्योंकि इंसान दीआं बुराइयां बड़ियां वड्डियां, इंसान दे बुराइयां दा सारा चक्कर है। गुरु ग्रंथ साहब प्योर जीवन दा है। आओ गुरु ग्रंथ साहब नू दिल दी जिहड़ी दिल दी किताब है ना, उहदे चों लोकां ने पाठ दित्ता गुरु ग्रंथ साहब नू। गुरु ग्रंथ साहब नू अपना अंग नहीं बनाया, सिर्फ मत्था टेकन तक है गुरु ग्रंथ साहब। जदों गुरु ग्रंथ साहब जीवन दा अंग बन जाएगा, उदों हलीमी राज पैदा होएगा, उदों बेगमपुरा पैदा होएगा। हुण पखंड है, हुण पखंड दा राज है। धर्म दे विच सारी सारी उम्र 50-50 साल लोकी गुरुद्वारां दे नेड़े तेड़े घूमदे रहिंदे ने, पर उहनां नूं पता ही नहीं लगदा गुरुद्वारा की है, गुरु दी सिक्ख्या की है, गुरबाणी की है। बहुत बहुत मेहरबानी डॉक्टर साहब, थैंक यू। हुण मैं गोइंग टू गो ज्ञानी धर्म सिंह होनी, तुसीं जरा अपने विचार होर सांझे करो इस वक्त। हाँ जी, गुरु साहब जी की एक विलखणता ते वडियाई ये आ कि जिथे मनुखता का घाण हुंदा आ मनुखी अधिकारां दा, गुरु साहब जी उत्थे पहुंच के ते उहनां नूं उपदेश दिंदे ने। और एक होंदी आ जबानी, जबानी गल उहदी बहुती कीमत नहीं हुंदी, जिवें साइंस की गल आ कि अज कल भी जिहड़े ह्यूमन राइट्स आ उहनां दी गल चलदी आ, पर ਉਹ ਉਹਨਾਂ ਕੀ ਜਿੰਨਾ ਕੁ ਡਰ ਹੁੰਦਾ ਕਾਨੂੰਨ ਦਾ ਉਹਨਾਂ ਕੀ ਆ। ਪਰ ਜਿਹੜੀ ਗੁਰੂ ਦੀ ਸਿੱਖੀ ਆ ਉਹ ਵਾਹਿਗੁਰੂ ਜੀ ਨੂੰ ਸਮਰਪਿਤ ਹੋ ਕੇ ਪਰਮਾਤਮਾ ਨੂੰ ਤੇ ਮਨੁੱਖ ਦੇ ਅੰਦਰੋਂ ਸਵੈ ਕਾਬੂ ਜਿਹੜਾ ਆ ਉਹ ਆਉਂਦਾ ਆ। ਤੇ ਉਹਨਾਂ ਨੇ ਜੇ ਬਾਬਰ ਆਇਆ ਚੜ ਕੇ ਤੇ ਉਹਦੇ ਕੋਲ ਪਹੁੰਚ ਕੇ ਤੇ ਉਹਨੂੰ ਗਿਆਨ ਦਿੰਦੇ ਨੇ। ਜੇ ਪੰਡਿਤ ਜਿਹੜਾ ਸੀਗਾ ਉਹ ਜਾਤ ਪਾਤ ਦੇ ਨਾਮ ਤੇ ਵਿਤਕਰਾ ਕਰਦਾ ਸੀ ਤੇ ਗੁਰੂ ਸਾਹਿਬ ਜੀ ਉਹਨੂੰ ਦਿੰਦੇ ਉਪਦੇਸ਼, ਆਪਾਂ ਪੜ੍ਹਦੇ ਹੀ ਹਾਂ ਕਿ ਸੁਖਮਨੀ ਸਾਹਿਬ ਤੇ ਗੁਰੂ ਅਰਜਨ ਸਾਹਿਬ ਜੀ ਦੇ ਬਚਨ, ਸੋ ਪੰਡਿਤ ਜੋ ਮਨ ਪ੍ਰਬੁੱਧ ਹੈ, ਰਾਮ ਨਾਮ ਆਤਮ ਹੈ ਸੁਧ ਹੈ, ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਿਤ ਕੈ ਉਪਦੇਸ਼ ਜਗ ਜੀਵੈ, ਹਰ ਕੀ ਕਥਾ ਹਿਰਦੈ ਬਸਾਵੈ, ਸੋ ਪੰਡਿਤ ਫਿਰ ਜੋਨ ਨਾ ਆਵੈ, ਵੇਦ ਪੁਰਾਣ ਸਿਮਰਤ ਬੂਝੈ ਮੂਲ, ਸੂਖਮ ਮੈਂ ਜਾਣੈ ਸਥੂਲ। ਤੇ ਅਗਲੀ ਗੱਲ ਹੈ, ਚਹੁ ਵਰਨਾ ਕੋ ਦੇ ਉਪਦੇਸ਼, ਨਾਨਕ ਉਸ ਪੰਡਿਤ ਕਹੋ ਸਦਾ ਆਦੇਸ਼। ਕਿ ਜਿਹੜਾ ਚੌਵਾਂ ਵਰਨਾਂ ਨੂੰ, ਕਿਉਂਕਿ ਬ੍ਰਾਹਮਣ ਸਿਰਫ ਬ੍ਰਾਹਮਣ ਨੂੰ ਵਿੱਦਿਆ ਤੇ ਪੜ੍ਹਨ ਦਾ ਅਧਿਕਾਰ ਸੀਗਾ, ਸੂਦਰ ਤੇ ਵੈਸ਼ਾਂ ਨੂੰ ਤੇ ਬਿਲਕੁਲ ਹੀ ਨਹੀਂ ਸੀ। ਤੇ ਗੁਰੂ ਜੀ ਕਹਿੰਦੇ ਅਸਲੀ ਪੰਡਿਤ ਉਹ ਆ ਜਿਹੜਾ ਚੌਵਾਂ ਵਰਨਾਂ ਨੂੰ ਉਪਦੇਸ਼ ਦਿੰਦਾ, ਸਾਂਝਾ ਇੱਕੋ ਜਿਹਾ ਸਮਝ ਕੇ, ਤੇ ਉਹਨੂੰ ਮੇਰੀ ਨਮਸਕਾਰ ਆ। ਫਿਰ ਖੱਤਰੀ ਵਾਸਤੇ ਖੱਤਰੀ, ਸੋ ਜੋ ਕਰਮਾਂ ਕਾ ਸੂਰ, ਪੁੰਨ ਦਾਨ ਕਾ ਕਰੇ ਸਰੀਰ, ਖੇਤ ਪਛਾਣੈ ਬੀਜੈ ਦਾਨ, ਸੋ ਖੱਤਰੀ ਦਰਗਾਹ ਪ੍ਰਵਾਨ। ਇੱਕ ਥਾਂ ਤੇ ਗੁਰੂ ਸਾਹਿਬ ਜੀ ਨੇ ਇਹਨਾਂ ਸਾਰਿਆਂ ਦੇ, ਕਿਉਂਕਿ ਪੰਡਿਤ ਲੋਕ ਜਿਹੜੇ ਆ ਚੁਲੀ ਭਰਦੇ ਸੀਗੇ, ਚੁਲੀਆਂ ਕਰਦੇ ਸੀ ਸੁੱਚੇ ਹੋਣ ਲਈ, ਤੇ ਗੁਰੂ ਜੀ ਨੇ ਕਿਹਾ ਵੀ ਅਸਲ ਵਿੱਚ ਚੁਲੀਆਂ ਕੀ ਆ? ਕਹਿੰਦੇ ਵੀ ਨਾਨਕ ਚੁਲੀਆਂ ਸੁੱਚੀਆਂ ਜੇ ਭਰ ਜਾਣਾ ਕੋਈ, ਕਿ ਜੇ ਕਰਨਾ ਕੋਈ ਜਾਣਦਾ ਹੋਏ। ਕਹਿੰਦੇ ਸੁਰਤੇ ਚੁਲੀ ਗਿਆਨ ਕੀ, ਜੋਗੀ ਕਾ ਜਤ ਹੋਏ। ਸੁਰਤੇ ਦਾ ਮਤਲਬ ਗਿਆਨਵਾਨ ਮਨੁੱਖ ਜਿਹੜਾ ਆ ਵਿਦਵਾਨ, ਉਹਦਾ ਉਹਦੀ ਚੁਲੀ ਆ ਗਿਆਨ ਨੂੰ ਪ੍ਰਾਪਤ ਵਿਦਿਆ ਜਿਹੜੀ ਆ ਉਹ ਤੇ ਜੋਗੀ ਜਿਹੜਾ ਉਹਦਾ ਜਤ ਹੋਵੇ। ਤੇ ਬ੍ਰਾਹਮਣ ਚੁਲੀ ਸੰਤੋਖ ਕੀ, ਗ੍ਰਿਹ ਕਾ ਸਤ ਦਾਨ, ਰਾਜੇ ਚੁਲੀ ਨਿਆਮ ਕੀ, ਪੜਿਆ ਸੱਚ ਧਿਆਨ।
पढ़िया सच ध्यान ते इस करके उन्होंने ब्राह्मण नूं इह कहा। तो दूसरी गल दसम पातशाह गुरु गोबिंद सिंह जी महाराज उन्होंने पिता श्री गुरु तेग बहादुर जी महाराज आप सारे जानते हैं कि उन्होंने शहादत किस करके हुई। जम्मू कश्मीर के पंडित आए और गुरु साहब जी ने मनुखता के अधिकारों की खातिर कुरबानी की। मेन खास तौर पर वह पंडित लोग ते जेड़े पहाड़ी राजे सीगे सब तो पहले दुश्मन गुरु गोबिंद सिंह जी महाराज दे वह बने ने वह सारे हिंदू मत नाल संबंधित सीगे। उहदा कारण की सी गुरु साहब जी ने रवाल सारे एक मीटिंग बुलाई सी इन्हां सारे पहाड़ी राजियां दी ते उहदे च गुरु साहब जी ने इहो ही प्रस्ताव रखिया सी कि जेड़े मुगल बाहरों आए ने जरवाने ये जुल्म कर रहे ने मनुखता का घाण करते ने मंदरां तोड़ी जा रहे इहो जे जुल्म करते ने बीबिया की बेपत्ती करते आओ सारे इन्हों का रल के टाकरा करिए ते तुसीं भी अमृत छको खालसे की साजना कर रहे आप। ते उन्होंने कहा कि असीं छक सकते हैं अमृत पर जे सानू वखरा छकाओ असीं इन्हां चीरां ते चूड़ियां दे नाल नहीं गा छक सकते। ते दसम पातशाह जी ने उत्थे जो बचन कीते कई कवियां ने कवितावां जिहड़ियां लिखियां वह बड़ी प्रसिद्ध कि गुरु साहब जी ने कहा सीगा कि जिन की जात और कुल माही सरदारी ना भईक दाही इन्हीं को सरदार बनाऊ तबै गोबिंद सिंह नाम कहाऊ। फिर यह कि इन गरीब सिखन को देऊ पातशाह जिन्होंने तुम कहते लड़ना जानते ने यह गरीब इन गरीब सिखन को देऊ पातशाही या याद रखे हमरी गुरियाई जीवत रह राज कमावे मरै ता गुरपुर जाई। ये मतलब मनुखी अधिकारां दी खातर सारा सी ते उन्हां ही राजियां ने मुसलमाना दे कान भरे कि इन्हां नूं फकीर ना समझो इन्हां नूं तरमाता धार्मिक पुरश ना समझो ये ते कल नूं तुहानूं टक्कर देणगे राज भाग लैणगे ते चुकना दे दे के ते वो सारा मुलखिया इकट्ठा हो के ते जो उन्हां ने जुल्म कीते पर जिहड़े तुसीं बचन पढ़े सी बाबा कबीर जी दे के सूरा सो पहचानिया जो लड़ा दीन के हेत पुरजा पुरजा कट मरिया कबू छाडा खेत। ओहदा मतलब ये आ सूरमा वह हुंदा कि जेड़ा किसी गरीब की खातर लड़दा आ सूरा सो पहचानिया जो लड़ा दीन खेत पुरजा पुरजा कट मरै कबू ना छाडा खेत के उन्हें गरीबां की बाह ना छड़े ते अपना भावें उन्हें पुरजा पुरजा कट कटवाना पे कुरबानी करनी पे। वह अज के दिन च गुरु साहब ते उन्हां दे परिवार ते गुरसिखां ने वह करके दिखा दिता जी। थैंक यू जी थैंक यू ज्ञानी जी बहुत मेहरबानी। पांडे साहब थोड़ी बारी तुसी कोई ऐड करनी हो चीज इतनी। देखो जी मुक्ति गल तो यही है कि सारा गुरु ग्रंथ साहब एक ऐसे वर्ल्ड के सामने एक ऐसा चार्टर है एक पासे धर्म है परमात्मा दे नाल मिलन दा जो तरीका दस्या है वो एक पासे लेकिन जो ओहदे उपर समाजिक जो अवस्था दे उपर जो ज्ञान है और ह्यूमन राइट्स की गल की गई है ये सारे संसार वास्ते वैलिड ग्रंथ है। और देखो कोई भी जो कोई भी गल लै लो वो डूंघाई भी जाओगे अगर अस गल करते हैं तीन पिलर दिया हम जपना वन छकना किरत कमानी इन्हों एनालाइज करो किरत कमाण का मतलब है अगर हलाल की कमाई करोगे तो दूजे ना धोखा नहीं करोगे सीधी जी गल ईमानदारी ना काम करोगे मेहनत किता खाओगे तो दूजे ना धक्का नहीं करोगे उत्ते ह्यूमन राइट्स आ जाते हैं वंड छकोगे भावे थोड़े को कुछ सेवा करने की शक्ति है जो लोड़वंद उन्होंने हेल्प करो उत्ते भी ह्यूमन राइट्स की गल आ जाती है। जो नाम छक नाम जपन की गल है उद सब यह हक है भावे किश्ती है मर्द है छोटी जात है वही जात न सब न यह हक है कि उस परमात्मा जप सकते हैं क्योंकि असि एक पिता एक इसके हम बारिक अगर एक पिता है अगर सारे बारिक और बच्चे एक दूसरे का वितकार कर एक दूसरे का धक्का कर क्या वो पिता कभी खुश हो सकता कभी नहीं खुश हो सकता। तो ये भी एक फंडामेंटल प्रिंसीपल है कि देखो जब असि सारे बराबरी का मौका देने हैं तो फिर वितकरा करना एक दूसरे धक्का करना दूजे का हक होना ये फिर आती है कोई भी ऐसी गल मैं वो छोटी जी गल कह काम क्रोध मोल लोभ अहंकार पांच गल्लां कही ने इंसान नूं छु गिरांदियां ने तुसीं एक एक चीज लै जाओ अगर तुसीं बहुत कामी हो तो फिर तुसीं
ਇਸਤਰੀਆਂ ਨਾਲ ਧੱਕਾ ਕਰੋਗੇ, ਜੇ ਲੋਭੀ ਹੋ ਤੇ ਦੂਜਿਆਂ ਦਾ ਮਾਲ ਖੋ ਕੇ ਆਪ ਇਕੱਠਾ ਕਰੋਗੇ, ਜੇ ਤੁਸੀਂ ਗੁੱਸੇ ਵਾਲੇ ਹੋ ਤਾਂ ਫਿਰ ਤੁਸੀਂ ਦੂਜਿਆਂ ਤੇ ਹਮਲੇ ਕਰੋਗੇ, ਦੂਜਿਆਂ ਨੂੰ ਮਾਰੋਗੇ। ਜਿਹੜੇ ਬੜੇ ਹਮਲਾ ਕਰਦੇ ਹਨ ਉਹਨਾਂ ਦੀ ਈਗੋ ਔਰ ਉਹਨਾਂ ਦਾ ਗੁੱਸਾ, ਇਸੇ ਵਾਸਤੇ ਲੜਾਈਆਂ ਕਰਦੇ ਹਨ। ਅਦਰਵਾਈਜ਼ ਅਗਰ ਇਹ ਚੀਜ਼ਾਂ ਨਾ ਹੋਣ ਤਾਂ ਲੜਾਈਆਂ ਕਿਉਂ ਕਰਨਗੇ, ਕਿਉਂ ਦੂਜਿਆਂ ਦਾ ਹੱਕ ਮਾਣਗੇ, ਕਿਉਂ ਦੂਜਿਆਂ ਨੂੰ ਮਾਰਨਗੇ। ਸੋ ਇੱਕ ਇੱਕ ਆਈਟਮ ਜੋ ਹੋਇਆ, ਇੱਕ ਇੱਕ ਗੱਲ ਜੋ ਗੁਰੂ ਸਾਹਿਬ ਦੀ ਹੈ ਔਰ ਉਸ ਡਿਟੇਲ ਵਿੱਚ ਸਮਝਿਆ ਜਾਵੇ ਤਾਂ ਅਲਟੀਮੇਟਲੀ ਹਰ ਗੱਲ ਜਿਹੜੀ ਹੈ ਹਿਊਮਨ ਰਾਈਟਸ ਦੇ ਉੱਪਰ ਆ ਜਾਂਦੀ ਹੈ। ਔਰ ਹਾਂਜੀ, ਥੈਂਕ ਯੂ ਵੈਰੀ ਮਚ ਡਾਕਟਰ ਕੁਲਵਿੰਦਰ ਸਿੰਘ ਜੀ, ਤੁਸੀਂ ਇੱਥੇ ਕੋਈ ਚੀਜ਼ ਐਡ ਕਰਨੀ ਹੋਵੇ ਹਿਊਮਨ ਰਾਈਟਸ ਅਲੋਂਗ ਦੇ ਕੁਰਬਾਨੀਆਂ ਦਾ ਜਿਹੜਾ ਸਮਾਂ? ਹਾਂਜੀ ਸਰ, ਕੁਰਬਾਨੀਆਂ ਬਾਰੇ ਮੈਂ ਇਹੀ ਸਿੱਖ ਇਤਿਹਾਸ ਤੋਂ ਬਾਕੀ ਸਾਰੇ ਇਤਿਹਾਸ ਤੋਂ ਕਰਨਾ ਚਾਹਾਂਗਾ ਕਿ ਕੁਰਬਾਨੀ ਕਿਸ ਕਿਸ ਸਥਿਤੀ ਵਿੱਚ ਹੁੰਦੀ ਹੈ। ਧਰਮ ਕਿਸੇ ਵੇਲੇ ਕੁਰਬਾਨੀ ਇੱਕ ਇੰਡੀਵਿਜੁਅਲ ਵਾਸਤੇ ਦਿੰਦਾ, ਜਿਸ ਤਰ੍ਹਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਅੱਜ ਕੱਲ੍ਹ ਦੇ ਦਿਨਾਂ ਵਿੱਚ ਹੀ ਉਹਨਾਂ ਦੇ ਆ ਰਹੇ ਨੇ ਪੁਰਬ, ਤੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਦਸਮ ਪਾਤਸ਼ਾਹ ਕੁਝ ਸਿੰਘਾਂ ਦੇ ਨਾਲ ਭੇਜਦੇ ਨੇ ਕਿ ਇੱਕ ਬ੍ਰਾਹਮਣ ਨਿਊਲੀ ਵੈਡ ਉਹਦੀ ਜਿਹੜੀ ਵਾਈਫ ਹੈ ਉਹਨੂੰ ਜਿਹੜੇ ਮੁਸਲਮਾਨ ਨੇ ਧੱਕੇ ਨਾਲ ਚੁੱਕੇ ਲੈ ਗਏ, ਤੇ ਬ੍ਰਾਹਮਣ ਫਰਿਆਦ ਕਰਦਾ ਤੇ ਗੁਰੂ ਸਾਹਿਬ ਆਪਣੇ ਜਵਾਨ ਪੁੱਤਰ ਨੂੰ ਭੇਜਦੇ ਨੇ, ਪਰ ਇੰਸਟਰਕਸ਼ਨ ਦੇ ਕੇ ਭੇਜਦੇ ਨੇ ਵੀ ਉੱਥੇ ਖੂਨ ਖਰਾਬਾ ਨਹੀਂ ਹੋਣਾ ਚਾਹੀਦਾ, ਇੰਨੀ ਸਮਾਰਟਲੀ ਉਹਨੂੰ ਬਚਾ ਕੇ ਲੈ ਕੇ ਆਉਣਾ ਕਿ ਘੱਟ ਤੋਂ ਘੱਟ ਖੂਨ ਖਰਾਬਾ ਹੋਣਾ ਚਾਹੀਦਾ। ਨਹੀਂ ਤੇ ਇੱਕ ਸਵਾਲ ਉੱਠ ਸੀਗਾ ਕਿ ਇੱਕ ਬੰਦੇ ਨੂੰ ਬਚਾਉਣ ਲਈ ਲੱਖਾਂ ਬੰਦੇ ਸ਼ਹੀਦ ਕਰ ਜਾਂ ਕਰ ਦਿੱਤੇ ਦੂਜੇ ਪਾਸੇ। ਸੋ ਉਹ ਇੰਡੀਵਿਜੁਅਲ ਚੀਜ਼ ਹੁੰਦੀ ਹੈ। ਇਸੇ ਤਰ੍ਹਾਂ ਦੂਸਰੇ ਪਾਸੇ ਧਰਮ ਜਿਹੜਾ ਉਹ ਲੜਦਾ ਵੈ ਇੱਕ ਗਰੁੱਪ ਵਾਸਤੇ, ਜਿਸ ਤਰ੍ਹਾਂ ਨੌਵੇਂ ਪਾਤਸ਼ਾਹ ਸ਼ਹੀਦੀ ਦਿੰਦੇ ਨੇ ਤੇ ਨੌਵੇਂ ਪਾਤਸ਼ਾਹ ਦੇ ਕੋਲ ਇੱਕ ਪੂਰੀ ਸੰਗਤ ਗਰੁੱਪ ਆਉਂਦਾ ਹੈ, ਕਸ਼ਮੀਰੀ ਪੰਡਿਤ ਇਕੱਠੇ ਹੋ ਕੇ ਆਉਂਦੇ ਨੇ ਕਿ ਧਰਮ ਖਤਰੇ ਚ ਆ ਤੇ ਇਹਦੀ ਬਚਾਅ। ਸੋ ਉੱਥੇ ਵੀ ਗੁਰੂ ਸਾਹਿਬ ਮਦਦ ਕਰਦੇ ਨੇ। ਇਸੇ ਤਰ੍ਹਾਂ ਇੱਕ ਸਿਨੈਰੀਓ ਆ ਜਾਂਦਾ ਹੈ ਕਿ ਜਿੱਥੇ ਨਿਮਾਣੇ ਨਿਤਾਣੇ ਲੋਕਾਂ ਦੇ ਨਾਲ ਰਾਜਾ ਧੱਕਾ ਕਰ ਰਿਹਾ ਹੁੰਦਾ, ਜਿੱਦਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੇਲੇ ਆ ਜਾਂਦਾ ਕਿ ਇੱਦੀ ਮਾਰ ਪਈ ਗੁਰਲਾਣੇ ਤੈਂ ਕੀ ਦਰਦ ਨਾ ਆਇਆ, ਬਾਬਰ ਅਟੈਕ ਕਰਦਾ ਨਿੱਥੇ ਲੋਕਾਂ ਤੇ ਵੀ ਜੇ ਸਕਦਾ ਸਕਦੇ ਕੋ ਮਾਰੇ ਤਾਮਾ ਰੋਸ ਨਾ ਆਵੇ, ਨਿੱਥੇ ਲੋਕਾਂ ਤੇ ਧੱਕਾ ਕਰਦਾ ਪਿਆ। ਉੱਥੇ ਸਥਿਤੀ ਜਿਹੜੀ ਆ ਜਾਂਦੀ ਨਾ, ਜਿਹੜੀ ਦਸਮ ਪਾਤਸ਼ਾਹ ਦੇ ਵੇਲੇ ਦੀ ਗੱਲ ਕਰਦੇ ਆ, ਸਪੈਸ਼ਲੀ ਹਮੇਸ਼ਾ ਹੀ ਹੁੰਦੀ ਹੈ। ਜਦੋਂ ਗੁਰੂ ਕੋਈ ਗ੍ਰੇਟ ਮੈਨ ਫੈਸਲਾ ਲੈ ਲੈਂਦਾ ਕਿ ਮੈਂ ਮਨੁੱਖਤਾ ਦੇ ਲਈ ਅਗਦੇ ਹੱਕਾਂ ਲਈ ਲੜਨਾ ਹੈ, ਤੇ ਉਦੋਂ ਬੜੀ ਹਾਸੇ ਦੀ ਗੱਲ ਹੁੰਦੀ ਹੈ ਕਿ ਜਿਹਨਾਂ ਲਈ ਗੁਰੂ ਲੜ ਰਿਹਾ ਹੁੰਦਾ ਨਾ ਉਹੀ ਗੁਰੂ ਦੇ ਨਾਲ ਨਹੀਂ ਹੁੰਦੇ, ਕਿਉਂਕਿ ਉਹ ਸਮਝ ਨਹੀਂ ਸਕਦੇ, ਨਾ ਤੇ ਉਹਨਾਂ ਨੇ ਰਿਕੁਐਸਟ ਕੀਤੀ ਹੈ ਨਾ ਉਹਨਾਂ ਨੂੰ ਤਕਲੀਫ ਹੈ, ਉਹ ਸਮਝ ਨਹੀਂ ਸਕਦੇ ਕਿ ਸਾਡੇ ਹੱਕ, ਜਿੱਦਾਂ ਇੱਕ ਉਹ ਕਹਿ ਗਿਆ ਨਾ ਕਿ ਇਨਜਸਟਿਸ ਐਨੀਵੇਅਰ ਇਜ਼ ਅ ਥ੍ਰੈਟ ਟੂ ਜਸਟਿਸ ਐਵਰੀਵੇਅਰ, ਵੀ ਕਿਸੇ ਥਾਂ ਤੇ ਧੱਕਾ ਹੁੰਦਾ ਹੈ, ਲੇਕਿਨ ਆਮ ਅਸੀਂ ਲੋਕ ਸਮਝ ਨਹੀਂ ਸਕਦੇ ਜਦ ਤੱਕ ਮੈਨੂੰ ਦਰਦ ਨਾ ਆਵੇ ਤੇ ਮੈਂ ਸੋਚਦਾ ਮੈਨੂੰ ਕੀ ਫਰਕ ਪੈਂਦਾ, ਬੋਡੀ ਨੂੰ ਤਕਲੀਫ ਹੋ ਰਹੀ ਹੈ। ਤੇ ਉਹ ਗੁਰੂ ਸਾਹਿਬ ਜਦੋਂ ਅੰਮ੍ਰਿਤ ਸੰਚਾਰ ਕਰਦੇ ਨੇ ਸਾਰਾ, ਤੇ ਉਸ ਵੇਲੇ ਬਾਕੀ ਜਿਹੜੇ ਆਸੇ ਪਾਸੇ ਰਾਜੇ ਨੇ, ਪਹਾੜੀ ਰਾਜਿਆਂ ਦੀ ਖਾਸ ਤੌਰ ਤੇ ਗੱਲ ਹੁੰਦੀ ਹੈ, ਕਹਿੰਦੇ ਉਹ ਮਹਿਸੂਸ ਕਰਦੇ ਨੇ ਖਰੇ ਇਹ ਸਾਡੇ ਖਿਲਾਫ਼ ਚੱਲ ਰਹੇ ਆ, ਗੁਰੂ ਸਾਹਿਬ ਤੇ ਉਹਨਾਂ ਦੀ ਇੱਜ਼ਤ ਬਚਾਉਣ ਵਾਸਤੇ ਸਾਰਾ ਕੁਛ ਕਰ ਰਹੇ ਨੇ, ਲੇਕਿਨ ਜਿਹੜੀ ਆਮ ਪਬਲਿਕ ਹੀ ਹੈ ਕਿ ਜਿਸ ਤਰ੍ਹਾਂ ਕਹਿੰਦੇ ਨੇ ਕਿ ਮਾਤਾ ਜੀ ਨੂੰ ਕਹਿ ਕੇ ਕਹਿ, ਸਿੱਖ ਵੀ ਕਈ ਭੁਲੇਖੇ ਚ ਪੈ, ਬਾਕੀਆਂ ਦੀ ਗੱਲ ਤੇ ਛੱਡੋ, ਕਈ ਸਿੱਖ ਹੀ ਜਾ ਕੇ ਮਾਤਾ ਜੀ ਨੂੰ ਕਹਿਣ ਲੱਗੇ ਕਿ ਗੁਰੂ ਸਾਹਿਬ ਕੀ ਕਰਦੇ ਪਏ ਨੇ, ਸ਼ਸਤਰ ਚੁੱਕ ਲਏ ਨੇ, ਇਸ ਤਰ੍ਹਾਂ ਕਰ ਦਿੱਤਾ, ਤੇ ਸਿੱਖ ਵੀ ਕਈ ਕਨਵਿੰਸ ਨਹੀਂ ਹੋਏ। ਸੋ ਮੇਰੇ ਕਹਿਣ ਦਾ ਜਿਹੜਾ ਮੁੱਦਾ ਹੈ ਵੈ ਕਿ ਗੁਰੂ ਜਿਨ੍ਹਾਂ ਦੀ ਲੜਦਾ ਬਹੁਤੇ ਉਹ ਵੀ ਨਹੀਂ ਸਮਝ ਰਹੇ ਹੁੰਦੇ ਕਿ ਗੁਰੂ ਸਾਡੇ ਲਈ ਕੁਛ ਕਰ ਰਿਹਾ, ਉਹ ਵੀ ਡਰਦੇ ਮਾਰੇ ਉਸ ਚੀਜ਼ ਨੂੰ ਸਮਝ ਨਹੀਂ ਪਾਉਂਦੇ। ਜਿਸ ਤਰ੍ਹਾਂ ਡਾਕਟਰ ਵਾਸੂ ਜੀ, ਹਾਂਜੀ ਇੱਕ ਮਿੰਟ, ਲੈਣਾ ਚਾਹਾਂਗਾ, ਜਿਸ ਤਰ੍ਹਾਂ ਡਾਕਟਰ ਸਾਹਿਬ ਵਾਸੂ ਜੀ ਨੇ ਕਿਹਾ ਹੈ ਕਿ ਧਰਮ ਜਿਹੜਾ ਦੋ ਤਰ੍ਹਾਂ ਦੇ ਨਾਲ ਅਪਲਾਈ ਹੁੰਦਾ, ਇੱਕ ਆਪਣੇ ਅੰਦਰੋਂ ਤੋਂ ਅਪਲਾਈ ਹੁੰਦਾ ਪਿਆਰ ਦੇ ਨਾਲ ਕਿ ਮੈਂ ਸੁਧਰਨਾ ਅੱਛਾ ਇਨਸਾਨ ਬਣਨਾ, ਤੇ ਇੱਕ ਬਾਹਰੋਂ ਫੋਰਸ ਦੇ ਨਾਲ ਅਪਲਾਈ ਹੁੰਦਾ, ਜਿੱਦਾਂ ਯੂਨਾਈਟਿਡ ਨੇਸ਼ਨ ਜਿਹੜੀਆਂ ਰੂਲਸ ਬਣ ਜਾਂਦੇ ਆ। ਸੋ ਇਸੇ ਕਰਕੇ ਕਿਹਾ ਗਿਆ ਕਿ ਰਾਜ ਬਿਨਾ ਨਾ ਧਰਮ ਚੱਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ, ਕਿ ਜੇਕਰ ਰਾਜ ਕੋਲ ਨਾਲ ਦੇ ਨਾਲ ਧਰਮ ਕੋਲ ਰਾਜ ਦੀ ਸੱਤਿਆ ਨਾਲ ਦੇ ਨਾਲ ਹੋਵੇ ਨਾ, ਤੇ ਜਿਹੜੇ ਦੇ ਪਿਆਰ ਨਾਲ ਸੁਧਰਦੇ ਉਹਨੇ ਉਹ ਧਰਮ ਉਹਨਾਂ ਨੂੰ ਪਿਆਰ ਨਾਲ ਸੁਧਾਰ ਦੇਗਾ, ਜਿਹੜੇ ਬਾਕੀ ਨੇ ਉਹਨਾਂ ਨੂੰ ਕਾਨੂੰਨ ਦੇ ਦਬਾਅ ਨਾਲ ਸੁਧਾਰ ਤੁਸੀਂ ਆਪਣੇ ਵਿਚਾਰ ਕੋਈ ਐਡ ਕਰਨੇ ਹੋਣ ਇੱਥੇ? ਹਾਂਜੀ ਵੀਰ ਜੀ,
ਮੈਂ ਨਾ ਇੱਕ ਮੇਰੇ ਮਾਈਂਡ ਚ ਹੁਣ ਇੱਕ ਮੈਂ ਆਰਟੀਕਲ ਟਾਈਮਸ ਆਫ ਇੰਡੀਆ ਦਾ ਮੇਰੇ ਨਜ਼ਰੀ ਪਿਆ, ਡਾਕਟਰ ਗੁਪਤਾ ਨੇ JNU ਦਿੱਲੀ ਦੇ ਤੇ ਉਹਨਾਂ ਦਾ ਕੋਈ ਆਰਟੀਕਲ ਛਪਿਆ ਸੀਗਾ ਤੇ ਉਹਦੇ ਵਿੱਚ ਉਹਨਾਂ ਨੇ ਉਹਦਾ ਟਾਈਟਲ ਬਣਾਇਆ ਕਿ ਵੀ ਇਹ ਸਿੱਖਾਂ ਦੇ ਵਿੱਚ ਜਿਹੜਾ ਗੁਣ ਜਿਹੜਾ ਹੈਗਾ ਇਹ ਕਿੱਥੋਂ ਆਉਂਦਾ ਸੇਵਾ ਦਾ। ਤੇ ਉਹ ਆਪਣਾ ਇਹਦੇ ਚ ਉਹ ਇਹ ਅਨਾਲਿਸਿਸ ਕਰਦੇ ਆ ਵੀ ਯੂਨੀਵਰਸਲ ਬ੍ਰਦਰਹੁੱਡ ਜਾਂ ਸਮਾਨਤਾ ਦਾ ਜਿਹੜਾ ਹੈਗਾ, ਮਨੁੱਖੀ ਸਮਾਨਤਾ ਦਾ ਜਿਹੜਾ ਸੰਦੇਸ਼ ਹੈ, ਆਲਮੋਸਟ ਸਾਰੇ ਕਿਹਾ ਜਾਂਦਾ, ਸਾਰੀ ਮਨੁੱਖਤਾ ਦੇ ਜਿੰਨੇ ਵੀ ਧਰਮ ਨੇ ਸਾਰੇ ਇਨ ਪ੍ਰਿੰਸੀਪਲ ਤੇ ਸਾਰੇ ਕਹਿ ਰਹੇ ਨੇ, ਲੇਕਿਨ ਪ੍ਰੈਕਟਿਸ ਦੇ ਵਿੱਚ ਜਦੋਂ ਇਹ ਚੀਜ਼ ਆਉਂਦੀ ਹੈ ਤੇ ਉਹ ਸਿੱਖ ਧਰਮ ਥੋੜਾ ਜਿਹਾ ਬਾਕੀਆਂ ਨਾਲੋਂ ਅੱਗੇ ਨਿਕਲ ਜਾਂਦਾ ਤੇ ਉਹਦਾ ਕਾਰਨ ਕੀ ਹੈ? ਉਹ ਕਹਿੰਦੇ ਆ ਕਿ ਇਹ ਜਿਹੜਾ ਇਹਨਾਂ ਦੀ ਰੁਟੀਨ ਹੈ ਨਾ, ਜਿਹੜੀ ਰੁਟੀਨ ਦੀ ਜਿਹੜੀ ਪ੍ਰੈਕਟਿਸ ਹੈਗੀਆਂ ਨੇ ਗੁਰਦੁਆਰੇ ਦੇ ਵਿੱਚ, ਜਦੋਂ ਆਪਾਂ ਜਾਣਦੇ ਹਾਂ, ਉਹਨੇ ਐਗਜ਼ਾਮਪਲ ਦਿੱਤੀ ਹੈ ਕਿ ਜਦੋਂ ਅਸੀਂ ਉੱਥੇ ਜਾ ਕੇ ਜੋੜੇ ਲਾਉਂਦੇ ਹਾਂ ਤੇ ਇਰਰਿਸਪੈਕਟਿਵ ਕਿ ਕੌਣ ਆਇਆ ਤੇ ਉਹ ਤੁਹਾਡੇ ਇੱਕ ਵਲੰਟੀਅਰੀ ਕੋਈ ਜਿਹੜਾ ਸਿੱਖ ਹੈਗਾ ਜਾਂ ਕੋਈ ਸੇਵਾਦਾਰ ਹੈ, ਉਹ ਤੁਹਾਡੇ ਜੋੜੇ ਜਿਹੜੇ ਚੁੱਕ ਕੇ ਰੱਖ ਰਿਹਾ ਹੈ ਨਾ, ਉਹਨੂੰ ਸਾਫ਼ ਕਰ ਰਿਹਾ, ਪਾਲਿਸ਼ ਕਰ ਰਿਹਾ, ਦੈਨ ਉਹ ਸੇਵਾ ਕਰ ਰਿਹਾ, ਉੱਥੇ ਫਰਸ਼ ਸਾਫ਼ ਕਰ ਰਿਹਾ। ਉਹਦੇ ਕਹਿਣ ਦਾ ਮਤਲਬ ਕਿ ਇਹ ਜਿਹੜੀ ਰੁਟੀਨ ਦੇ ਵਿੱਚ ਜਿਹੜੇ ਡੇਲੀ ਕੰਮਾਂ ਦੇ ਵਿੱਚ ਜਿਹੜੀ ਸੇਵਾ ਦੀ ਭਾਵਨਾ ਜਿਹੜੀ ਹੈਗੀ ਆ ਇਹ ਪਾਈ ਗਈ ਹੈ ਨਾ, ਇਹ ਇਹ ਜਿਹੜੀ ਹੈਗੀ ਹੈ ਉਹਦੀ ਜਿਹੜੀ ਆ ਟ੍ਰੇਨਿੰਗ ਕਰਦੀ ਹੈ ਅਲਟੀਮੇਟਲੀ ਕਿ ਉਹ ਕਿਵੇਂ ਤੁਸੀਂ ਜਿਹੜਾ ਹੈਗਾ ਯੂਨੀਵਰਸਲ ਬ੍ਰਦਰਹੁੱਡ ਦਾ ਜਿਹੜਾ ਮੈਸੇਜ ਹੈ ਉਸਨੂੰ, ਹਿਊਮਨ ਰਾਈਟਸ ਨੂੰ ਕਿਸ ਤਰ੍ਹਾਂ ਤੁਸੀਂ ਓਵਰਆਲ ਜਿਹੜਾ ਉਹਨਾਂ ਨੂੰ ਵੈਲਿਊ ਦੇਣੀ ਹੈ, ਉਹਨਾਂ ਦਾ ਸਤਿਕਾਰ ਕਰਨਾ। ਸੋ ਇਹ ਇਹ ਜਿਹੜੀ ਬੇਸਿਕ ਸਾਡੀ ਟ੍ਰੇਨਿੰਗ ਹੈਗੀ ਹੈ। ਤੇ ਆਪਾਂ ਜਦੋਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਚ ਵੀ ਸਾਨੂੰ ਸੰਦੇਸ਼ ਆਉਂਦਾ ਹੈ, ਗੁਰੂ ਸਾਹਿਬ ਦਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਚ ਵੀ ਆਉਂਦਾ ਕਿ ਜਦੋਂ ਤੁਸੀਂ ਗੁਰਸਿੱਖੀ ਦਾ ਸਿੱਖਣਾ ਜਿਹੜਾ ਉਹ ਇਹੀ ਹੈਗਾ ਕਿ ਜਿਵੇਂ ਤੱਪੜ ਝਾੜ ਵਿੱਚ ਆਏ ਦਾ ਇਸ ਤਰ੍ਹਾਂ ਦੀਆਂ ਤੁੱਕਾਂ ਆਉਂਦੀਆਂ ਕਿ ਗੁਰਸਿੱਖ ਗੁਰਦੁਆਰੇ ਜਾਂਦਾ ਹਰ ਪ੍ਰਕਾਰ ਦੀ ਸੇਵਾ ਕਰਦਾ ਤੇ ਲੰਗਰ ਦੇ ਵਿੱਚ ਸਾਡੀ ਸੇਵਾ ਹੋ ਰਹੀ ਹੈ ਬਿਨਾਂ ਕਿਸੇ ਭੇਦਭਾਵ ਦੇ। ਸੋ ਇਹ ਇੱਕ ਮੇਰੀ ਬੜਾ ਇੱਕ ਇੰਪੋਰਟੈਂਟ ਨੁਕਤਾ ਸੀਗਾ ਮੈਂ ਸਾਂਝਾ ਕਰਨਾ ਚਾਹੁੰਦਾ। ਥੈਂਕ ਯੂ ਫਾਰ ਸ਼ੇਅਰਿੰਗ ਦੈਟ, ਬਹੁਤ ਮਿਹਰਬਾਨੀ। ਆਪ ਗੋਇੰਗ ਬੈਕ ਟੂ ਵਿਜੇਂਦਰਾ ਸਿੰਘ ਜੀ, ਤੁਸੀਂ ਕੋਈ ਆਪਣੇ ਹੋਰ ਵਿਚਾਰ ਇੱਥੇ ਐਡ ਕਰਨੇ ਹੋਣ? ਮੇਰਾ ਤਾਂ ਵਹੀ ਕਹਿਣਾ ਹੈ ਕਿ ਆਵਾਜ਼ ਨਹੀਂ ਆ ਰਹੀ, आप मेरी सुन रहे हैं सर? हाँ सुन रहे हैं। ये जो समतावादी विचार है, क्रांतिकारी विचार है, और चाहे वो कार्ल मार्क्स का हो चाहे गुरुओं का हो, खास बात यह है कि बुनियादी जरूरत आम आदमी को नहीं मिलेगी, यानी रोटी कपड़ा मकान शिक्षा चिकित्सा, जिसमें सबसे बड़ी चीज शिक्षा है जो कि दिमाग को आदमी को खोलती है। अगर हम समता की बात कर रहे हैं और शिक्षा भी नहीं दे सकते तो हमसे बड़ा कोई ढोंगी और बदमाश नहीं है हम, इसका मतलब है गरीब आदमी को धोखा दे रहे हैं। शिक्षा और स्वास्थ्य सेवाएं बुनियादी जरूरत हैं और इसको घंटी बजा करके हम छुपा नहीं सकते इस हकीकत को। तो हमारी समझ में जो गुरुओं ने कहा है मानवतावाद समतावाद, तो वो जो बुनियादी आदमी की जरूरत है हर आदमी को मिलनी चाहिए, और जो लोग उससे वंचित कर रहे हैं वो शैतान के पुत्र मैं कह सकता हूँ उन्हें। वसु साहब ने बहुत बड़ा स्पष्ट कहा है, बड़ी अच्छी तरह कहा। मैं आवाज बंद हो गई। रात और दिन दुनिया में ये द्वंद है, इस द्वंद से ऊपर उठ करके उठे बिना न्याय नहीं दिया जा सकता किसी को। थैंक यू जी, थैंक यू वेरी मच। हाँ जी डॉक्टर वासु, तुसी कोई और चीज कहनी चाहते हैं? एक गल बहुत इंपॉर्टेंट है जी के गुरु साहब ने जदों कहा सी के मैं सारी उम्र अगर पढ़दा रहा पढ़ पढ़ गड्डी लदीए पढ़ पढ़ भरिए साथ पढ़िए जेते बरस बर पढ़िए जेते मास ਪੜੀਏ ਜੇਤੀ ਆਰਜਾ ਪੜੀਏ ਜੇਤੇ ਸਾਸ ਨਾਨਕ ਲੇਖੇ ਇੱਕ ਗੱਲ ਹੋਰੋਂ ਮੈਂ ਚੱਖਣਾ ਚਾਹ ਇਹ ਇੱਕ ਗੱਲ ਕਿਹੜੀ ਹੈ ਗੁਰੂ ਨੇ ਕਹੀ ਉਹ ਇੱਕ ਗੱਲ ਇਹੀ ਹੈ ਕਿ ਆਪਣੇ ਅੰਦਰਲੇ ਪਸ਼ੂ ਨੂੰ ਕੰਟਰੋਲ ਕਰਨਾ ਸਾਡੇ ਅੰਦਰ ਪਸ਼ੂ ਹੈ ਸਾਡੇ ਅੰਦਰ ਐਨੀਮਲ ਹੈ ਆ ਡਾਕਟਰ ਸਾਹਿਬ ਆਪਣੇ ਭਟੀਆ ਸਾਹਿਬ ਕਹਿ ਰਹੇ ਸਨ ਕਾਮ ਕਰੋਗਾ ਇਹ ਵਾਇਰਸ ਨੇ ਇਹ ਜਿਹੜੇ ਵਾਇਰਸ ਦੀ ਹੁਣ ਗੱਲ ਚੱਲ ਰਹੀ ਹੈ ਨਾ ਇਹ ਸਾਡੇ ਅੰਦਰ ਵਾਇਰਸ ਨੇ ਲੋਭ ਦਾ ਵਾਇਰਸ ਭ੍ਰਿਸ਼ਟਾਚਾਰੀ ਬਣਾਉਂਦਾ ਹੈ ਤੋ ਆਪਣੇ ਅੰਦਰਲੇ ਪਸ਼ੂ ਦੀ ਜਦ ਤੱਕ ਬੰਦਾ ਕੁਰਬਾਨੀ ਨਹੀਂ ਦਿੰਦਾ ਆਪਣੇ ਅੰਦਰਲੇ ਸ਼ੈਤਾਨ ਆਪਣੇ ਅੰਦਰਲਾ ਲੋਅਰ ਸੈਲਫ ਜਦ ਤੱਕ ਉਹ ਆਪਣੇ ਅੰਦਰ ਰਾਜ ਪੈਦਾ ਨਹੀਂ ਕਰਦਾ ਸਪਿਰਚੁਅਲ ਰਾਜ ਰਾਜ ਬਿਨਾਂ ਨਾ ਧਰਮ ਚਲਾਇਆ ਮਤਲਬ ਹੈ ਕਿ ਅੰਦਰ ਸਪਿਰਚੁਅਲ ਰਾਜ ਪੈਦਾ ਕਰਨਾ
ਇਹ ਪੰਜਾਂ ਨੂੰ ਕੁਰਬਾਨੀ, ਪੰਜ ਵਿਕਾਰਾਂ ਦੀ, ਤੇ ਆਪਣੇ ਆਪ ਚ ਅੰਦਰ ਰਾਜ ਪੈਦਾ ਕਰਨਾ, ਤੇ ਫਿਰ ਸਾਰਾ ਸਾਰਾ ਹੀ ਗੱਲ ਧਰਮ ਦੀ ਆ ਜਾਏਗੀ ਸਮਝ, ਜਦੋਂ ਅਸੀਂ ਇਹਨਾਂ ਨੂੰ ਨਸਾਵਾਂਗੇ ਅੰਦਰੋਂ। ਇਹਨਾਂ ਨੂੰ ਜਾਣਾ ਪਏਗਾ, ਨਵਾਂ ਮਨੁੱਖ ਪੈਦਾ ਤਾਂ ਹੀ ਹੋਣਾ, ਨਵਾਂ ਮਨੁੱਖ ਪੈਦਾ ਹੀ ਨਹੀਂ ਹੋ ਸਕਦਾ ਜੇ ਪੰਜ ਵਿਕਾਰ ਨੇ। ਤੋ ਸਾਨੂੰ ਸੰਤ ਸਿਪਾਹੀ ਬਣਾਇਆ, ਇਹ ਜਿਹੜਾ ਅੰਮ੍ਰਿਤ ਛਕਾ ਕੇ ਗੁਰੂ ਕਿਹਾ ਕਿ ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਅਸੀਂ ਸਤਿਗੁਰ ਦੇ ਘਰ ਚ ਜਨਮ ਕਦੋਂ ਲੈਣਾ? ਮਾਪਿਆਂ ਦੇ ਘਰ ਤੇ ਜਨਮ ਲੈ ਲਿਆ, ਜਦੋਂ ਪੰਜ ਵਿਕਾਰ ਮਰਨਗੇ ਸਾਡਾ ਨਵਾਂ ਜਨਮ ਪੈਦਾ ਹੋ ਜਾਏਗਾ, ਤੇ ਅੰਦਰੋਂ ਪਸ਼ੂ ਮਰ ਜਾਏਗਾ, ਬੰਦਾ ਠੀਕ ਹੋ ਜੂ, ਨਹੀਂ ਤੇ ਪਖੰਡੀ ਰਹਿ ਜਾਏਗਾ। ਸੱਚਾਈ ਇਹੋ ਹੀ ਆ ਵੀ ਜਿਹੜਾ ਸਿੱਖ ਕਿਉਂ ਇਹ ਪ੍ਰੈਕਟੀਕਲ, ਕਿਉਂਕਿ ਸਾਨੂੰ ਗੁਰੂ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚ ਆਪ ਪ੍ਰੈਕਟੀਕਲ ਕਰਕੇ ਦੱਸਿਆ। ਜੇ ਉਹਨਾਂ ਨੇ ਆਪਣੇ ਮੈਦਾਨੇ ਜੰਗ ਦੇ ਵਿੱਚ ਭਾਈ ਘਨੱਈਆ ਜੀ ਨੂੰ ਪਾਣੀ ਪਿਲਾਉਂਦੇ, ਦੁਸ਼ਮਣਾਂ ਨੂੰ ਵੀ ਨਾਲ ਹੀ ਜਿੱਥੇ ਸਿੱਖਾਂ ਨੂੰ ਪਿਲਾਉਂਦੇ ਨੇ ਤੇ ਉਹਨਾਂ ਨੂੰ ਮਲਮ ਪੱਟੀ ਵੀ ਦੇ ਦਿੰਦੇ ਨੇ, ਇਹ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਆਪ ਇੱਕ ਉਦਾਹਰਨ ਪੈਦਾ ਕਰ। ਫਿਰ ਦੂਸਰੀ ਗੱਲ, ਸਿੱਖਾਂ ਦੇ ਗੁਰਦੁਆਰਿਆਂ ਤੇ ਸਾਰਿਆਂ ਨੇ ਹੱਲੇ ਕੀਤੇ ਆ, ਮੁਸਲਮਾਨਾਂ ਨੇ ਕੀਤੇ ਆ, ਦਰਬਾਰ ਸਾਹਿਬ ਨੂੰ ਢਾਉਣ ਤੱਕ ਗਏ, ਅੰਗਰੇਜ਼ਾਂ ਨੇ ਕੀਤੇ ਆਪਣੇ ਸਮੇਂ ਦੇ ਵਿੱਚ। ਹੁਣ ਜਿਹੜੀ ਸਾਡੀ ਸਰਕਾਰ ਆ ਇਹ ਕਿੰਨਾ ਦੀ ਆ ਤੁਸੀਂ, ਮੈਂ ਜ਼ਿਕਰ ਨਹੀਂ ਕਰਦਾ। ਜੇ ਕੋਈ ਕਹੇ ਵੀ ਦਰਬਾਰ ਸਾਹਿਬ ਦੇ ਵਿੱਚ ਖਾੜਕੂ ਸੀਗੇ, ਪਰ ਡਾਂਗਮਾਰ ਗੁਰਦੁਆਰੇ 'ਚ ਤੇ ਖਾੜਕੂ ਨਹੀਂ ਸੀ। ਜਿਹੜਾ ਗੋਦੜੀ ਗਿਆਨ ਗੋਦੜੀ ਗੁਰਦੁਆਰਾ ਹਰਿਦੁਆਰ, ਉੱਥੇ ਤੇ ਕੋਈ ਖਾੜਕੂ ਨਹੀਂ ਸੀ ਛੁਪਿਆ ਹੋਇਆ। ਤੇ ਇਸ ਕਰਕੇ ਉਹਨਾਂ ਨੂੰ ਅੱਜ ਦੇ ਜ਼ਮਾਨੇ 'ਚ 21ਵੀਂ ਸਦੀ ਜਿਹੜੀ ਆ ਇੱਥੇ ਇੰਨਾ ਜ਼ੁਲਮ, ਪਰ ਸਿੱਖਾਂ ਨੇ ਕਦੇ ਕਿਸੇ ਨਾ ਮੰਦਰ ਤੇ, ਨਾ ਮਸਜਿਦ ਤੇ, ਨਾ ਚਰਚ ਤੇ, ਕਿਸੇ ਦੂਸਰੇ ਦੇ ਧਰਮ ਤੇ ਕਦੇ ਅਟੈਕ ਨਹੀਂ ਕੀਤਾ। ਮੈਂ ਇਹ ਤਾਂ ਗੱਲ ਕਰ ਰਿਹਾ ਕਿ ਮਨੁੱਖੀ ਅਧਿਕਾਰਾਂ ਦੀ ਗੱਲ, ਜਿਹੜੀ ਅੱਜ ਵੀ ਜਿਹੜੇ ਸਿੱਖ ਕਿੱਥੋਂ ਤੱਕ ਇਹਨੂੰ ਨਿਭਾਉਂਦੇ ਆ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਸਮੇਂ ਮੁਸਲਮਾਨਾਂ ਨੂੰ ਸ਼੍ਰੀ ਹਰਗੋਬਿੰਦਪੁਰ ਮਸਜਿਦ ਬਣਾ ਕੇ ਦਿੱਤੀ ਸੀ, ਇਤਿਹਾਸ ਆ ਸਾਡਾ। ਮਹਾਰਾਜਾ ਰਣਜੀਤ ਸਿੰਘ ਨੇ ਮੰਦਰਾਂ ਨੂੰ, ਮਸਜਿਦਾਂ ਨੂੰ ਦਿੱਤਾ ਸੀਗਾ, ਤੇ ਇਹ ਤੇ ਰਾਜ ਭਾਗ ਹੁੰਦਿਆਂ ਵੀ ਫਿਰ ਸਿੱਖ ਕਦੀ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿੰਦਾ ਵੀ ਤੂੰ ਸਿੱਖ ਬਣ, ਪਰ ਸਿੱਖੀ ਤੇ ਕਈ ਤਰ੍ਹਾਂ ਦੇ ਨਾਲ ਅੱਜ ਵੀ ਹੱਲੇ ਹੁੰਦੇ, ਪਰ ਜਦੋਂ ਤੱਕ ਸਿੱਖ ਗੁਰੂ ਦੀ ਬਾਣੀ ਨਾਲ ਜੁੜਿਆ ਰਹੇਗਾ, ਆਪਣੇ ਇਤਿਹਾਸ ਨੂੰ ਚੇਤੇ ਰੱਖੇਗਾ, ਮਨੁੱਖਤਾ ਦੀ ਸੇਵਾ ਦੇ ਵਿੱਚ ਜੁੜਿਆ ਰਹੇਗਾ, ਤੇ ਉਦੋਂ ਤੱਕ ਇਹਦਾ ਵਾਲ ਵਿੰਗਾ ਨਹੀਂ ਹੋ ਸਕਦਾ। ਬਸ ਇੰਨੀ ਬੇਨਤੀ। ਵਾਹਿਗੁਰੂ। ਥੈਂਕ ਯੂ ਜੀ, ਥੈਂਕ ਯੂ। ਹਰਵੀਰ, ਵੈਲਕਮ, ਯੂ ਆਰ ਅਨਮਿਊਟ ਯੋਰਸੈਲਫ। ਇਟਸ ਕਾਈਂਡ ਆਫ ਆਲਮੋਸਟ our program is going to be over soon. Hanji, I know. I just thought I'd still say hello. Sorry about that. I've got other plans going on today. Thank you. We welcome you. This was about really the human rights and the, all the sacrifices which the gurus made to protect and defend these rights. Hanji. So that's what our topic was. I want to give a little analogy. ਆਪ ਚ ਪੰਜ ਦਰਿਆ ਨੇ, ਉਹ ਪੰਜ ਦਰਿਆ ਨੇ ਜਿਹੜੇ ਉਹਨਾਂ ਦੇ ਇਸ ਤਰ੍ਹਾਂ ਦੇ ਸਾਡੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ, ਇਹਨਾਂ ਨੂੰ ਜਦੋਂ ਤੁਸੀਂ ਵਾਟਰ ਮੈਨੇਜਮੈਂਟ ਦੇ ਨਾਲ ਕੰਟਰੋਲ ਕਰ ਲੈਂਦੇ ਆ, ਇਸੇ ਤਰ੍ਹਾਂ ਗੁਰੂ ਸ਼ਬਦ ਦੇ ਨਾਲ ਜਦੋਂ ਤੁਸੀਂ ਡੈਮ ਲਾ ਕੇ ਉਹਦੇ ਨਾਲ ਕੰਟਰੋਲ ਕਰਦੇ ਆ ਆਪਣੇ ਵਿਕਾਰਾਂ ਨੂੰ, ਤੇ ਉਹਦੇ ਵਿੱਚੋਂ ਹੀ ਉਹ ਜਿਹੜੀ ਸ਼ਕਤੀ ਆ ਉਹ ਵਿਕਾਰ ਜਿਹੜੇ ਸਬਲੀਮੇਟ ਹੋ ਕੇ ਦੇ ਬਿਕਮ ਪ੍ਰੋਡਕਟਿਵ ਐਲੀਮੈਂਟ, ਸੋ ਯੂਸਫੁਲ ਐਨਰਜੀ ਦੇ ਸੋਰਸ ਬਣ ਜਾਂਦੇ ਨੇ, ਜਿਹਨਾਂ ਦੇ ਨਾਲ ਕਿ ਦੁਨੀਆ ਜਿਹੜੀ ਚੱਲ ਸਕਦੀ ਹੈ। I just wanted to share that little analogy about it. So something you'd like to say, please go ahead. Well, I've just been reflecting a lot, being this week of all Shaheed. And I've been just thinking a lot about that, and I have a lot to reflect on. And I think, you know, as a continuation of the previous conversation we had at in Kamala's meeting, it's given me, you know, a lot of food for thought that, you know, how we tie all this together, the how important human rights is for the Sikh community and our Sikh principles. And if we don't remember that, then we will lose Sikhi. So I think if we always remember that we are here to defend the human rights, then I think we will always stay true Sikhs. That's my thoughts for right now so far.
Thank you. Well, I want to thank you all the participants and the audience for taking part in this program. Again, we're going to continue one more session on the same direction about human rights and the sacrifices of the gurus. So additional views, Jedi reflection, that'll be the time to do. That'll be our last session devoted for the year towards this human rights. So, bahut bahut dhanwaad saryan da. Please remember, views expressed are individuals over here, not the official views of Ashtamata. And then again, please subscribe to the program if you're not already doing. Any suggestions are most welcome. Again, saryan da bahut bahut dhanwaad for your time and participation. Wahguru ji ki fateh. Wahguru ji ki fateh. It's the same continuation of human rights and what more we can learn about it from our... Thank you, ji. Vai Khalsa, Vai Fateh ji.